Now, I'm so honored and privileged to have these two people with me here. ਅਕਾਲ ਚੈਨਲ ਨੂੰ ਸਬਸਕ੍ਰਾਈਬ ਕਰੋ ਨਵੀਂ ਵੀਡੀਓਜ਼ ਦੀ ਨੋਟੀਫਿਕੇਸ਼ਨ ਦੇ ਲਈ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ ਸਤਿ ਸ਼੍ਰੀ ਅਕਾਲ ਮੇਰਾ ਨਾਮ ਇਸਮਾਲ ਜਾਲੀ ਤੁਹਾਡਾ ਸਵਾਗਤ ਕਰਨਾ ਦਾ ਲੇਟ ਸ਼ੋ ਹਮੇਸ਼ਾ ਦੀ ਤਰ੍ਹਾਂ ਅਸੀਂ ਬੜੀ ਕੋਸ਼ਿਸ਼ ਕਰਦੇ ਹਾਂ ਤਰ੍ਹਾਂ ਦੇ ਗੈਸਟ ਲੈ ਕੇ ਆਈਏ ਮੈਂ ਗੈਸਟ ਦੇ ਨਾਲ ਫਿਰ ਗੱਲਬਾਤ ਕਰਾਂਗਾ ਇੰਟਰੋਡਿਊਸ ਕਰਾਂਗਾ ਸਭ ਤੋਂ ਪਹਿਲਾਂ ਲੈਟ ਮੀ ਟਾਕ ਅਬਾਊਟ ਦ ਲਾਸਟ ਮੰਡੇ ਅਸੀਂ ਸਪੈਸ਼ਲੀ ਸ਼ੋ ਕੀਤਾ ਸੀ ਅਬਾਊਟ ਫਾਰਮਰਸ ਇਨ ਇੰਡੀਆ ਬੜਾ ਅੱਛਾ ਸ਼ੋ ਅਸੀਂ ਸੇਵਾ ਬਾਰੇ ਕੀਤਾ ਸੀਗਾ ਤੁਹਾਨੂੰ ਪਤਾ ਹੁਣ ਵੀ ਦਿੱਲੀ 'ਚ ਅਕਾਲ ਚੈਨਲ ਇਜ਼ ਵੈਰੀ ਐਕਟਿਵ ਵੈਨ ਕਮਿੰਗ ਟੂ ਦ ਨਿਊਜ਼ ਫਰਮ ਇੰਡੀਆ ਦ ਓਨਲੀ ਚੈਨਲ ਇਨ UK ਔਰ ਇੰਡੀਆ ਜੋ ਇੰਡੀਆ ਦੀ ਨਿਊਜ਼ ਦੇ ਰਹੀ ਹੈ That's why we're known as a top-ranking channel, one of the biggest, go to 157 countries, and we're so proud that we are part of the channel. ਜਦੋਂ ਵੀ ਇੰਡੀਆ 'ਚ ਕਿਸੇ ਵੀ ਤਰ੍ਹਾਂ ਦੀ ਨਿਊਜ਼ ਹੁੰਦੀ ਹੈ ਬਿਕੋਜ਼ ਜਿੰਨੇ ਵੀ ਤੁਸੀਂ ਇੱਥੇ ਰਹਿੰਦੇ ਹੋ ਯੂ ਆਰ ਆਲਵੇਜ਼ ਵਾਂਟਡ ਟੂ ਨੋ ਕਿ ਵਾਟਸ ਹੈਪਨਿੰਗ ਬੈਕ ਹੋਮ ਵੀ ਸਟਿਲ ਕਾਲ ਇਟ ਬੈਕ ਹੋਮ ਅਸੀਂ ਬੇਸ਼ੱਕ ਦੇ ਇੱਥੇ ਬ੍ਰਿਟਿਸ਼ ਬਣ ਵੀ ਜੇ ਨਾ ਵੀ ਸਟਿਲ ਕਾਲ ਇੰਡੀਆ ਐਜ਼ ਅ ਬੈਕ ਹੋਮ ਲਾਈਕ ਆਈ ਕਾਲ ਮਾਈਸੈਲਫ ਬੈਕ ਹੋਮ ਕੀਨੀਆ ਮੇਰਾ ਹੈਗਾ ਫਿਰ ਵੀ ਮੈਨੂੰ ਇੰਡੀਆ ਨਾਲ ਪਿਆਰ ਮੁਹੱਬਤ ਹੈਗੀ ਪਲੀਜ਼ ਜੋ ਵੀ ਸੇਵਾ ਹੈਗੀ ਹੈ ਕੀਪ ਲੈਟ ਕਮਿੰਗ ਇਨ ਕਾਲ ਕਰੋ ਸਾਡਾ ਕਾਲ ਸੈਂਟਰ ਇਜ਼ ਓਪਨ ਆਲ ਦ ਟਾਈਮ ਜਿੰਨੀ ਤੁਹਾਡੇ ਕੋਲ ਸੇਵਾ ਹੁੰਦੀ ਯੂ ਨੋ ਦ ਮੈਡੀਕੇਸ਼ਨ ਇਜ਼ ਰਨਿੰਗ ਸ਼ਾਰਟ ਨਾਓ because since about 18-19 days children the farmers they start to here and Akaal channel has been very active with the guideline with the medical team है कि उन्हें दे नाल prescription और दस दिन के किन्नियां लेके आनी medication ਉਹਦੇ ਨਾਲ prescribe ਕੀਤੀ ਜਾਂਦੀ ਹੈ so please ਤੁਹਾਡੀ ਸੇਵਾ ਆਪਣੀ ਜਾਰੀ ਰੱਖਿਓ Akaal channel is still playing very active part in Delhi ਦੇ ਵਿੱਚ ਜੋ ਵੀ ਬਜ਼ੁਰਗ ਉੱਤੇ ਬਿਮਾਰ ਹੈਗੇ ਡਾਇਬੀਟੀਜ਼ ਹੋਏ ਬਲੱਡ ਪ੍ਰੈਸ਼ਰ ਕਿਸੇ ਵੀ ਤਰ੍ਹਾਂ ਬਿਮਾਰੀਆਂ ਕਿਸੇ ਦੇ ਸੱਟ ਪੇਟ ਵੀ ਲੱਗਦੀ ਹੈ ਯੂ ਨੋ ਹਾਊ ਦ ਪੁਲਿਸ ਇਜ਼ ਬਿਹੇਵਿੰਗ ਐਟ ਦ ਮੋਮੈਂਟ ਸੋ ਜਿਹੜੀ ਵੀ ਮੈਡੀਸਨ ਬੜੀ ਲੋੜ ਹੈ ਪਲੀਜ਼ ਕੀਪ ਕਾਲਿੰਗ ਇਨ ਆਪਣੀ ਸੇਵਾ ਦੇਵੋ ਬਾਕੀ ਮੈਂ ਤੁਹਾਨੂੰ ਹੋਰ ਦੱਸ ਦਵਾਂ ਹੁਣ ਮੇਰੇ ਗੈਸਟ ਇੰਟਰੋਡਿਊਸ ਕਰਨਾ ਤੁਹਾਨੂੰ ਪਤਾ ਹੁਣ ਅੱਜ ਹੀ ਪ੍ਰਾਈਮ ਮਿਨਿਸਟਰ ਨੇ ਅਨਾਉਂਸ ਕੀਤਾ ਬਾਅਦ COVID-19 ਮੋਸਟ ਆਫ ਦ ਗ੍ਰੇਟਰ ਲੰਡਨ ਗੋਇੰਗ ਇਨ ਟੀਅਰ 3 ਦੇ ਵਿੱਚ ਟੀਅਰ 3 ਤੁਹਾਨੂੰ ਪਤਾ ਕਿ ਬਹੁਤ ਰਿਸਟ੍ਰਿਕਸ਼ਨ ਆ ਗਈਆਂ ਪਬ ਕਲੱਬਸ ਐਂਡ ਰੈਸਟੋਰੈਂਟਸ ਵਗੈਰਾ they'll be all shut down except restaurant can only do takeaway ਅਸੀਂ ਉਹਦੇ ਤੇ ਵੀ ਅਕਾਲ ਚੈਨਲ ਤੇ ਵੀ ਸ਼ੋਅ ਕਰਦੇ ਹਾਂ ਆਪਣੇ ਜਿਹੜੇ ਇੰਗਲਿਸ਼ ਨਹੀਂ ਸਮਝਦੇ ਉਹਨਾਂ ਪੰਜਾਬੀ ਲਈ ਸਾਡੇ ਭਾਈ ਭੈਣਾਂ ਲਈ ਕਿ ਤੁਹਾਨੂੰ ਪਤਾ ਲੱਗੇ ਕਿ ਕੀ ਹੋ ਰਿਹਾ ਦੁਨੀਆ ਦੇ ਵਿੱਚ ਜਾਂ UK ਦੇ ਵਿੱਚ ਅੱਜ ਜਿਹੜੇ ਮੇਰੇ ਪਾਸ ਕਪਲ ਬੈਠੇ ਨੇ ਫਰਮ ਦੀ ਆਰਮੀ ਐਂਡ ਦੇ ਆਰ ਸਿਟਿੰਗ ਟੂਗੇਦਰ ਬਿਕੋਜ਼ ਦੇ ਆਰ ਹਸਬੈਂਡ ਵਾਈਫ ਸੋ ਅਕੋਰਡਿੰਗ ਟੂ ਗਵਰਨਮੈਂਟ ਗਾਈਡਲਾਈਨ ਤੁਸੀਂ ਫੈਮਿਲੀ ਮੈਂਬਰ ਦੋ ਇਕੱਠੇ ਬੈਠ ਸਕਦੇ ਹੋ not two different people from the different background or different family ਵਿੱਚੋਂ so we are fully within the government the guideline ਅਸੀਂ obey ਕਰਦੇ ਰਿਸਪੈਕਟ ਕਰਦੇ ਉਹਦੇ ਨਾਲ ਅਸੀਂ ਅੱਜ ਦਾ ਸ਼ੋਅ ਲੈ ਕੇ ਆਏ ਹਾਂ ਤੇ ਮੈਂ ਟਾਈਮ ਜ਼ਾਇਆ ਨਹੀਂ ਕਰਦਾ ਮੇਰੇ ਨਾਲ so honored and privileged to have these two people with me here with the British Army ਦੇ ਨਾਲ ਤੁਹਾਨੂੰ ਪਤਾ ਮੈਂ ਵੀ ਮੈਟ ਪੁਲਿਸ ਹੋਈ ਨੇਵੀ ਹੋਈ 에ਅਰ ਫੋਰਸ ਵਗੈਰਾ ਅੱਜ ਮੇਰੇ ਪਾਸ ਆਰਮੀ ਹੈਗੇ ਨੇ ਕੈਪਟਨ ਮਨੀਸ਼ ਚੌਹਾਨ ਐਂਡ ਉਹਨਾਂ ਦੀ ਮਿਸਿਸ ਸਾਜਨ ਹਰਪ੍ਰੀਤ ਚੌਹਾਨ ਭਾਜੀ ਸਤਿ ਸ਼੍ਰੀ ਅਕਾਲ ਜੀ ਪਹਿਲੇ ਤਾਂ ਥੈਂਕ ਯੂ ਸੋ ਮਚ ਫॉर ਕਮਿੰਗ ਐਂਡ ਟੇਕਿੰਗ ਯੂਰ ਟਾਈਮ ਇਹ ਬੜੇ ਅੱਛੇ ਲੱਕੀ ਨੇ ਕਿ ਦੋਨੋਂ ਹਸਬੈਂਡ ਇਸ ਕਰਕੇ ਇਕੱਠੇ ਬੈਠੇ ਨੇ ਨਹੀਂ ਦੇ ਵਰ ਨਾਟ ਅਲਾਉਡ ਟੂ ਕਮ ਇਨ ਟੂਡੇ ਥੈਂਕ ਯੂ ਸੋ ਮਚ A pleasure. Where did you have to travel? ਕਿੱਥੋਂ travel ਕੀਤਾ ਅੱਜ? So we come from Tidworth today. How long is that from here? That's about an hour from here. Really? Yeah. Journey was okay? Yeah, it was fine, Hanji. No, it was fine, Hanji. ਮੈਂ ਕੀ ਬੁਲਾਵਾਂ ਕੈਪਟਨ ਜੀ ਕਹਾਂ ਕਿ ਕੀ ਕਹਾਂ As you like. That's fine. ਇਟਸ ਵੈਰੀ ਮਚ ਦੇਖੋ ਅੱਜ ਦਾ ਜਿਹੜਾ ਸ਼ੋਅ ਹੈਗਾ ਨਾ ਕੈਪਟਨ ਚੌਹਾਨ ਇਟਸ ਟੂ ਇੰਸਪਾਇਰ ਪਹਿਲਾਂ ਤਾਂ ਤੁਹਾਨੂੰ ਇੰਸਪਾਇਰ ਕਰਨਾ ਕਿ ਤੁਸੀਂ ਯੰਗਸਟਰਸ ਆਣ ਕੇ ਤੁਸੀਂ ਬ੍ਰਿਟਿਸ਼ ਆਰਮੀ ਜੋ ਵੀ ਆਪਣੀ ਪ੍ਰੋਫੈਸ਼ਨ ਬ੍ਰਿਟਿਸ਼ ਫੋਰਸਿਸ ਉੱਤੇ ਜੁਆਇਨ ਕਰਦੇ ਹੋ ਮੇਰੇ ਸ਼ੋਅ ਦਾ ਮਕਸਦ ਹੁੰਦਾ ਕਿ ਜਿੰਨੇ ਵੀ ਘਰਾਂ 'ਚ ਤੁਸੀਂ ਲੋਕ ਬੈਠੇ ਹੋ ਆਮ ਟਾਕਿੰਗ ਅਬਾਊਟ ਦ UK ਨਾਓ ਦ ਮੋਮੈਂਟ ਅਗਰ ਬਾਹਰ ਵੀ ਤੁਸੀਂ ਕਿਤੇ ਬੈਠੇ ਹੋ ਯੂ ਵਾਂਟ ਟੂ ਕਮ ਡਾਊਨ ਟੂ UK ਜੁਆਇਨ ਦ ਫੋਰਸਿਸ ਪਲੀਜ਼ ਅੱਜ ਦਾ ਸ਼ੋਅ ਦੇਖਿਓ there is something these two going to say ਤੁਹਾਡੇ ਦਿਲ ਨੂੰ ਲੱਗੇਗਾ ਕਿ ਯਾਰ I think I should give a go as well and this is why these guys are here always ਮੈਂ ਕਹਿੰਦਾ ਜਦੋਂ ਅੱਜ ਦਾ ਚੈਟ ਸ਼ੋਅ ਨਾ ਪਲੀਜ਼ ਸੁਣਿਆ ਕਰੋ there is something they're going to say something ਤੁਹਾਡੀ ਲਾਈਫ ਚੇਂਜ ਹੋ ਸਕਦੀ ਹੈ and this is what we're going to talk about ਕੈਪਟਨ ਚੌਹਾਨ ਪਹਿਲਾਂ ਦੱਸੋ ਤੁਹਾਡਾ ਜਨਮ ਕਿੱਥੇ ਹੋਇਆ where were you born and all that ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ thank you for the invitation to start with. No, you're most welcome. Thank you. Thanks a lot. It's a pleasure to be here. ਮੇਰਾ ਜਨਮ ਹੋਇਆ ਪੰਜਾਬ 'ਚ ਮੈਂ ਨਵਾਂਸ਼ਹਿਰ ਜ਼ਿਲ੍ਹੇ 'ਚ ਪਿੰਡ ਜਾੜਲਾ ਉੱਥੇ ਦਾ ਬੋਰਨ ਆ ਐਂਡ ਉੱਥੋਂ ਆਇਆ ਮੈਂ when I was 17. When did you come here? When I was 17 in 2005. 2005. But the important चीज़ है कि मैं I'm trying to dig down ਤੁਹਾਡੀ ਦੋਨਾਂ ਦੀ history. What were you doing in Punjab? So ਮੈਂ ਆਪਣੀ ਬੇਸਿਕ ਸਕੂਲਿੰਗ ਪੰਜਾਬ ਤੋਂ ਕੀਤੀ ਹੈ ਐਂਡ ਸਕੂਲਿੰਗ ਕਰਨ ਤੋਂ ਬਾਅਦ ਮੈਂ ਕਾਲਜ ਸਟਾਰਟ ਕੀਤਾ ਸੀ ਪੰਜਾਬ 'ਚ ਰੋਪੜ ਕਾਲਜ BSc ਕਰ ਰਿਹਾ ਸੀ ਉੱਥੇ ਉਸ ਟਾਈਮ 'ਤੇ
ਐਂਡ ਦੈਨ ਮੇਰੇ ਦਿਮਾਗ 'ਚ ਇੱਕ ਇੱਛਾ ਸੀ ਹਮੇਸ਼ਾ ਫੋਰਨ 'ਚ ਸਟੱਡੀ ਕਰਨ ਦੀ। ਅੱਛਾ, ਸਟੱਡੀ ਕਰਨ ਲਈ? ਸਟੱਡੀ ਕਰਨ ਲਈ, ਹਾਂਜੀ। ਐਂਡ ਦੈਨ ਮੈਂ ਸਟੱਡੀ ਕਰਨ ਲਈ ਇੱਥੇ ਆਇਆ ਸੀ। ਉਸ ਤੋਂ ਬਾਅਦ ਫਿਰ ਜਸਟ ਜਰਨੀ ਕੈਰੀਡ ਔਨ। ਪਰ ਆਰਮੀ ਦਾ ਹਾਊ ਡਿਡ ਦੈਟ ਪੈਨੀ ਡ੍ਰੌਪ ਇਨ ਯੂਰ ਮਾਈਂਡ ਕਿ ਮੈਂ ਆਰਮੀ 'ਚ ਜਾਣਾ? ਲੌਂਗ ਸਟੋਰੀ ਸ਼ੋਰਟ, ਜਦੋਂ ਇੰਟਰਨੈਸ਼ਨਲ ਸਟੂਡੈਂਟਸ UK ਦੇ ਵਿੱਚ ਹੁੰਦੇ ਨੇ ਤੇ ਐਕਸਪੈਂਸਿਸ ਆ ਕੁਆਇਟ ਹਾਈ। ਹਾਂ। ਸੋ ਮੈਂ ਡਿਪਲੋਮਾ ਕੰਪਲੀਟ ਕੀਤਾ ਆਪਣਾ ਪਹਿਲਾਂ IT ਦੇ ਵਿੱਚ, ਕੰਪਿਊਟਰ ਸਾਇੰਸ ਦੇ ਵਿੱਚ। ਉਸ ਤੋਂ ਬਾਅਦ ਸੈਕਿੰਡ ਈਅਰ 'ਚ ਜਦੋਂ ਯੂਨੀਵਰਸਿਟੀ ਜਾਣਾ ਸੀ ਤਾਂ ਮੇਰੇ ਕੋਲ ਇੰਨੇ ਜ਼ਿਆਦਾ ਪੈਸੇ ਨਹੀਂ ਸੀਗੇ ਕਿ ਮੈਂ ਯੂਨੀਵਰਸਿਟੀ ਫੀਸ ਵੀ ਦੇ ਸਕਾਂ ਐਂਡ ਕੈਰੀ ਔਨ ਕਰ ਸਕਾਂ ਲਿਵਿੰਗ ਐਕਸਪੈਂਸਿਸ ਨਾਲ, ਸਪੈਸ਼ਲੀ ਲੰਡਨ ਏਰੀਆ ਦੇ ਵਿੱਚ ਬਹੁਤ ਜ਼ਿਆਦਾ ਐਕਸਪੈਂਸਿਵ ਸੀ। ਤਾਂ ਉਸ ਟਾਈਮ 'ਤੇ ਫਿਰ ਮੇਰੇ ਦਿਮਾਗ 'ਚ ਗੱਲ ਸੀ ਕਿ ਮੈਂ ਜੋਬ ਕਰਦਾ, ਜੋਬ ਕਰਨ ਤੋਂ ਬਾਅਦ ਥੋੜ੍ਹੇ ਪੈਸੇ ਇਕੱਠੇ ਕਰਾਂਗਾ, ਜੋੜਾਂਗਾ ਐਂਡ ਦੈਨ ਸਟੱਡੀ ਵੱਲ ਫਿਰ ਧਿਆਨ ਦੇਵਾਂਗਾ। ਐਂਡ ਦੈਟਸ ਹਾਊ ਦੀ ਆਰਮੀ ਕੇਮ ਅਲੋਂਗ। ਪਰ ਤੁਸੀਂ ਤੁਸੀਂ ਡਾਕਟਰ ਹੈਗੇ ਹੋ। ਹਾਂਜੀ। बहुत इंपॉर्टेंट चीज़ों में रियली जब भी जो घर बैठे देख रहे हैं रियली ट्राइंग टू फाइंड आउट बंदा कदों डिसाइड करता हाउ डू यू चेंज योर प्रोफेशन टोटली डिफरेंट? यू कुड हैव बीन अ GP, यू कुड हैव बीन अ मेडिकल टीम विच किते हॉस्पिटल विच आम विच क्यों डिसाइड कर लिया तुसी? व्हाट वाज द रीजन फॉर दैट? सो डॉक्टर बनना आर्मी बनने तो बाद आया। अच्छा, बाद हाँ जी, आर्मी जॉइन करने तो बाद आया। डॉक्टर बनने ओके ਸੌਰੀ ਟੂ ਇੰਟਰਵਿਊ। ਡਾਕਟਰ ਬਣਨ ਦਾ ਸੁਪਨਾ ਮੇਰਾ ਪਹਿਲਾਂ ਦਾ ਸੀ, ਪੰਜਾਬ ਤੋਂ ਹੀ ਸਕੂਲਿੰਗ ਤੋਂ। ਉਹ ਮੈਂ ਜਦੋਂ ਇੰਡੀਆ ਦੇ ਵਿੱਚ, ਜਿਹੜੇ ਇੰਡੀਆ ਦੇ ਵਿਊਅਰਸ ਦੇਖ ਰਹੇ ਨੇ ਉਹਨਾਂ ਨੂੰ ਪਤਾ ਹੋਵੇਗਾ +1 +2 ਜਿੱਦਾਂ A ਲੈਵਲਸ ਹੁੰਦੇ ਨੇ UK ਦੇ ਵਿੱਚ, ਉੱਥੇ +1 +2 ਹੁੰਦੀ ਹੈ 10ਵੀਂ ਤੋਂ ਬਾਅਦ ਸਟੱਡੀ। ਉਹ ਜਦੋਂ ਮੈਂ ਕਰਦਾ ਸੀ ਤਾਂ ਉਹ ਮੈਂ ਇਸੇ ਮਾਈਂਡ ਨਾਲ ਕੀਤੇ ਸੀਗੇ, ਬਾਇਓਲੋਜੀ, ਕੈਮਿਸਟਰੀ, ਫਿਜ਼ਿਕਸ, ਇੰਗਲਿਸ਼ ਐਂਡ ਪੰਜਾਬੀ ਦੇ ਵਿੱਚ, ਕਿ ਮੈਂ ਅੱਗੇ ਡਾਕਟਰ ਬਣਨਾ ਹੈ। ਤਾਂ ਬਟ ਜਦੋਂ A ਲੈਵਲਸ ਕਰਦੇ ਸੀ ਤਾਂ ਮਾਈਂਡ ਉਸ ਟਾਈਮ 'ਤੇ ਮਾਈਂਡ ਦੇ ਵਿੱਚ ਬਹੁਤ ਜ਼ਿਆਦਾ ਗੱਲਾਂ ਚੱਲਦੀਆਂ ਨੇ, ਬੰਦਾ ਸੋਚਦਾ ਕਿ ਮੈਂ ਅੱਗੇ ਕੀ ਕਰਨਾ। ਤਾਂ ਮੇਰਾ ਫੋਕਸ ਜਿਹੜਾ ਉਹ ਡਾਕਟਰ ਬਣਨ ਤੋਂ ਹਟ ਗਿਆ ਸੀ ਥੋੜ੍ਹੀ ਦੇਰ ਲਈ। ਰੀਅਲੀ? ਹਾਂਜੀ। ਅਤੇ ਉਸ ਟਾਈਮ 'ਤੇ ਫਿਰ ਮੈਂ UK ਆਇਆ ਸਟੱਡੀ ਕਰਨ, ਡਿਪਲੋਮਾ ਇਨ ਕੰਪਿਊਟਰ ਸਾਇੰਸ। ਬਟ ਉਹ ਜਿਹੜੀ ਇੱਛਾ ਸੀ ਪਿੱਛੇ ਮਾਈਂਡ ਦੇ ਵਿੱਚ ਕਿ ਡਾਕਟਰ ਬਣਨਾ ਹੈ, ਉਹ 4-5 ਸਾਲ ਬਾਅਦ ਫਿਰ ਜਾਗ ਗਈ। ਅਤੇ ਫਿਰ ਮੈਂ 24 ਸਾਲ ਦੀ ਉਮਰ 'ਚ ਦੁਬਾਰਾ ਯੂਨੀਵਰਸਿਟੀ ਗਿਆ ਸੀ ਡਾਕਟਰ ਬਣਨ। ਉਹ ਕਹਿੰਦੇ ਨਾ ਜਿਹੜਾ ਕੀਲਾ ਹੁੰਦਾ ਉਹ ਰਹਿੰਦਾ ਅੰਦਰ, ਕਈ ਦਫਾ ਦੱਬਿਆ ਜਾਂਦਾ ਫਿਰ ਖੜਾ ਹੋ ਜਾਂਦਾ ਨਾ। ਵੈਰੀ ਗੁੱਡ। ਸਰਜੈਂਟ ਹਰਪ੍ਰੀਤ, ਤੁਸੀਂ ਤੁਹਾਡਾ ਜਨਮ ਕਿੱਥੇ ਦਾ? ਮੇਰਾ ਜਨਮ ਵੀ ਇੰਡੀਆ ਦਾ ਹੀ ਹੈ ਜੀ। ਅੱਛਾ। ਮੇਰਾ ਜਨਮ ਹੋਇਆ ਸੀਗਾ ਪੰਜਾਬ, ਡਿਸਟ੍ਰਿਕਟ ਫਤਿਹਗੜ੍ਹ ਸਾਹਿਬ, ਪਿੰਡ ਹੈਗਾ ਚੰਬਾਲਾ। ਪਰ ਮੇਨ ਸਕੂਲਿੰਗ ਮੇਰੀ ਜਿਹੜੀ ਆ ਉਹ ਦਿੱਲੀ ਹੋਈ ਆ, ਕਿਉਂਕਿ ਅਸੀਂ ਬਹੁਤ ਛੋਟੇ ਸੀਗੇ ਜਦੋਂ ਮੇਰੇ ਫਾਦਰ ਜਸਟ ਫॉर ਜੌਬ ਪਰਪਸਿਸ ਉਹ ਮੂਵ ਹੋ ਗਏ ਸੀਗੇ। ਸੋ ਵੀ ਵਰ ਬ੍ਰੌਟ ਅਪ ਇਨ ਦਿੱਲੀ, ਉੱਥੇ ਹੀ ਸਾਰੀ ਐਜੂਕੇਸ਼ਨ ਸਾਰਾ ਕੁਝ ਹੋਇਆ। ਔਰ ਮੇਰਾ ਜਿਹੜਾ UK ਆਉਣਾ ਹੈਗਾ ਆ ਉਹ ਵੀ ਬਾਏ ਲੱਕੀ ਹੋਇਆ ਸੀਗਾ, ਲਾਈਕ ਮਾਈ ਹਸਬੈਂਡ। ਸੋ ਦੇਰ ਵਾਜ਼ ਨੋ ਪਲਾਨ। ਮੈਂ ਇੱਥੇ ਸਾਡੇ ਬਹੁਤ ਕਲੋਜ਼ ਫੈਮਿਲੀ ਫਰੈਂਡਸ ਨੇ, ਬਟ ਕਈ ਵਾਰੀ ਕੁਝ ਇੱਦਾਂ ਦੇ ਇਨਸਾਨ ਹੁੰਦੇ ਨੇ ਜੋ ਕਿ ਫੈਮਿਲੀ ਤੋਂ ਵੀ ਜ਼ਿਆਦਾ ਹੋ ਜਾਂਦੇ ਨੇ। ਸੋ ਉਹਨਾਂ ਦੇ ਡਾਟਰ ਦਾ ਵਿਆਹ ਸੀਗਾ ਤਾਂ ਮੈਂ ਇੱਥੇ ਆਈ, ਔਰ ਇੱਥੇ ਪਤਾ ਚੱਲਿਆ ਕਿ ਆਰਮੀ ਵਾਜ਼ ਟਰਾਈਂਗ ਟੂ ਰਿਕਰੂਟ, ਔਰ ਦੈਟਸ ਹਾਊ ਆਈ ਫਾਊਂਡ ਆਊਟ ਅਬਾਊਟ ਦੀ ਆਰਮੀ। ਜਦੋਂ ਤੁਸੀਂ ਸਟੇਟ ਫॉर द ਮਾਈਂਡ ਉਧਰ ਹੀ ਹੋ ਗਿਆ ਸਟੇਟ ਹੈ? ਹਾਂਜੀ, ਨਹੀਂ, ਇੱਥੇ ਆਈ ਸੀ ਵਿਆਹ ਅਟੈਂਡ ਕਰਨ। ਅੱਛਾ। ਔਰ ਇੱਥੇ ਪਤਾ ਚੱਲਿਆ ਕਿ ਆਰਮੀ ਇਜ਼ ਰਿਕਰੂਟਿੰਗ, ਬਟ ਬੈਕ ਹੋਮ ਆਈ ਵਾਜ਼ ਵਰਕਿੰਗ ਇਨ ਅ ਕਾਲ ਸੈਂਟਰ। ਇੰਡੀਆ ਵਿੱਚ ਮੈਂ ਜੌਬ ਕਰਦੀ ਸੀਗੀ, ਮੈਂ ਐਜ਼ ਅ ਵਿਜ਼ਿਟਰ ਆਈ ਸੀਗੀ ਇੱਥੇ। ਬਟ ਓਬਵੀਅਸਲੀ what I was doing back home wasn't a long term career, ਕੁਝ ਸ਼ਾਰਟ ਟਰਮ ਚੱਲ ਰਿਹਾ ਸੀਗਾ। ਔਰ ਇੱਥੇ ਪਤਾ ਲੱਗਿਆ ਆਰਮੀ ਇਜ਼ ਰਿਕਰੂਟਿੰਗ ਐਂਡ ਇਟਸ ਲਾਈਕ ਆਪਾਂ ਸੁਪਨੇ 'ਚ ਵੀ ਨਹੀਂ ਸੋਚ ਸਕਦੇ ਕਿ ਇੱਦਾਂ ਦੀ ਵੀ ਕੋਈ ਓਪਰਚੁਨਿਟੀ ਤੁਹਾਨੂੰ ਮਿਲੂਗੀ, ਐਂਡ ਵਾਈ ਵੁੱਡ ਯੂ ਵਾਂਟ ਟੂ ਲੈਟ ਦੈਟ ਓਪਰਚੁਨਿਟੀ ਗੋ। ਸੋ ਆਈ ਇਨਕੁਆਇਰਡ ਅਬਾਊਟ ਇਟ ਐਂਡ ਆਈ ਵਾਜ਼ ਇੰਟਰਸਟਿਡ ਸਟ੍ਰੇਟ ਅਵੇ। ਤਾਂ ਬਸ ਫਿਰ ਪ੍ਰੋਸੈਸ ਸਟਾਰਟ ਕਰਤਾ। ਤੁਹਾਡੀ ਮੁਲਾਕਾਤ ਕਿੱਥੇ ਹੋਈ ਦੋਨਾਂ ਦੀ? ਹਾਊ ਡਿਡ ਯੂ ਮੀਟ? ਅਸੀਂ ਯੂ ਵਾਂਟ ਟੂ ਆਨਸਰ? ਅਸੀਂ ਆਰਮੀ 'ਚ ਹੀ ਮਿਲੇ ਸੀਗੇ। ਸੋ ਵੀ ਬੋਥ ਜੁਆਇਨਡ ਐਜ਼ ਅ ਕੰਬੈਟ ਮੈਡੀਕਲ ਟੈਕਨੀਸ਼ੀਅਨ, CMT। ਅਸੀਂ ਦੋਨੋਂ CMT ਸੀਗੇ। ਤੁਸੀਂ ਯੂ ਆਰ ਅ ਨਰਸ ਸਰ ਵਿਦ ਦੀ ਆਰਮੀ? ਨਾਓ ਆਈ ਐਮ ਅ ਨਰਸ, ਪਰ ਮੈਂ ਜੁਆਇਨ ਐਜ਼ ਅ ਮੈਡਿਕ ਕੀਤਾ ਸੀਗਾ, ਜਿੱਦਾਂ ਅਸਿਸਟੈਂਟ ਮੈਡਿਕਸ ਹੁੰਦੇ ਹੈਗੇ ਆ, ਪੈਰਾਮੈਡਿਕਸ ਹੁੰਦੇ ਨੇ, ਜਿੱਦਾਂ ਪੈਰਾਮੈਡਿਕਸ ਅਸਿਸਟੈਂਟਸ ਹੁੰਦੇ ਨੇ, EMTs ਐਮਰਜੈਂਸੀ ਮੈਡੀਕਲ ਟੈਕਨੀਸ਼ੀਅਨ। ਉੱਦਾਂ ਆਰਮੀ ਦੇ ਵਿੱਚ ਸਿਮਿਲਰ ਜੌਬ ਹੁੰਦੀ ਹੈ CMT ਦੇ, ਕੰਬੈਟ ਮੈਡੀਕਲ ਟੈਕਨੀਸ਼ੀਅਨਸ। ਤਾਂ ਉਹ ਸਾਡੀ ਜੌਬ ਸੀ ਪਹਿਲਾਂ ਦੋਨਾਂ ਦੀ। ਰੀਅਲੀ? ਤੁਹਾਡੀ ਵੀ? ਹਾਂਜੀ, ਓ ਮਾਈ ਗॉड। ਸਾਡੀ ਦੋਨਾਂ ਦੀ ਉਹੀ ਜੌਬ ਸੀ ਇਕੱਠੇ, ਤੇ ਉੱਥੇ ਹੀ ਅਸੀਂ ਮਿਲੇ ਸੀ। ਟ੍ਰੇਨਿੰਗ ਜਦੋਂ ਸਾਡੀ ਚੱਲਦੀ ਸੀ ਦੋਨਾਂ ਦੀ, ਫੇਜ਼ 2 ਟ੍ਰੇਨਿੰਗ ਉਹ ਹੁੰਦੀ ਹੈ ਕੁਝ 6 ਮਹੀਨੇ ਦੀ ਮੈਡੀਕਲ ਟ੍ਰੇਨਿੰਗ, ਉਸ ਟ੍ਰੇਨਿੰਗ ਦੇ ਵਿੱਚ ਅਸੀਂ ਇਕੱਠੇ ਸੀ। ਦੇਖੋ ਬੜੀ ਇੰਪੋਰਟੈਂਟ ਗੱਲ ਹੈ। ਮੈਂ ਜਦੋਂ ਗੱਲਾਂ ਕਰਦਾ ਆਪਣੇ ਕੈਪਟਨ ਦੇ ਨਾਲ ਤੇ ਸਰਜੈਂਟ ਹਰਪ੍ਰੀਤ ਦੇ ਨਾਲ, ਇੰਡੀਆ 'ਚ ਲਾਈਫ ਤੁਹਾਨੂੰ ਪਤਾ ਕਿ ਹਰ ਬੰਦਾ ਕੰਫਰਟੇਬਲ ਨਹੀਂ ਹੁੰਦਾ, ਹਰ ਨੂੰ ਐਜੂਕੇਸ਼ਨ ਨਹੀਂ ਮਿਲਦੀ। ਪੀਪਲ ਰੀਅਲੀ ਹੈਵ ਟੂ ਵਰਕ ਹਾਰਡ। ਕੋਈ ਫਿਊਚਰ ਨਹੀਂ ਪਤਾ ਹੁੰਦਾ ਕਿੱਥੇ ਤੁਹਾਨੂੰ ਐਂਡ ਅਪ ਕਰੇਗਾ।
ਦੋਨੇ ਜਾਣੇ ਵਰ ਨਾਟ ਏਮਲੈਸਲੀ ਏਮ ਲੈ ਕੇ ਇੱਥੇ ਪਹੁੰਚੇ ਅਗਰੈਸਿਵ ਸੀਗੇ ਕਿ ਜ਼ਿੰਦਗੀ ਵਿੱਚ ਕੁਝ ਬਣਨਾ ਹੈ ਉਹਦੇ ਨਾਲ ਦੇ ਨਾਲ ਆਰਮੀ ਜੁਆਇਨ ਕੀਤੀ ਨਾਲ ਇਹਨਾਂ ਨੂੰ ਪਾਰਟਨਰ ਮਿਲ ਗਿਆ ਸੋ ਯੂ نو ਸੋਨੇ ਤੇ ਸੁਹਾਗਾ ਸਾਰਾ ਕੁਝ ਤੁਹਾਡੇ ਲਈ ਵਰਕ ਹੁੰਦਾ ਰਿਹਾ ਆਈ ਥਿੰਕ ਇਟਸ ਅ ਬਲੈਸਿੰਗ ਇਨ ਡਿਸਗਾਈਜ਼ ਕਿ ਤੁਸੀਂ ਜੋ ਕੀਤਾ ਹੈ ਜਦ ਵੀ ਮੈਂ ਬੜੀਆਂ ਗੱਲਾਂ ਪੁੱਛਣੀਆਂ ਨੇ ਯੂ نو ਤੁਸੀਂ ਲਾਈਫ ਇੰਡੀਆ 'ਚ ਦੇਖੇ ਹੋ ਤੁਸੀਂ ਇੱਥੇ ਹੈਗੇ ਹੋ you know do you look back ਕਿ ਯਾਰ ਮੈਂ ਬੜਾ ਅੱਛਾ ਕੀਤਾ ਮੈਂ ਥੋੜੀ you know how much the army in UK is respected ਤੁਸੀਂ ਯੂਨੀਫਾਰਮ ਤੁਸੀਂ ਕਿਤੇ ਬਾਹਰ ਜਾਂਦੇ ਹੋ people look at you especially ਆਪਣੇ ਕਲਰ ਕੋਈ ਵੀ ਹੋਵੇ ਕਿਸੇ ਤਰ੍ਹਾਂ ਦਾ ਵੀ ਯੂਨੀਫਾਰਮ ਇੱਕ ਅੱਧਾ ਦੀ ਚੀਜ਼ ਹੈ ਬੰਦੇ ਨੂੰ ਬਹੁਤ ਰਿਸਪੈਕਟ ਮਿਲਦੀ ਹੈ ਹਾਂਜੀ ਬਿਲਕੁਲ ਹਨਾ you want to answer this no ਕੋਈ ਵੀ ਦੱਸੋ ਦੋਨੇ ਕਰੋ Sure. Yeah. I agree, 100% agree. I think wearing the uniform makes you feel like you've achieved something. It gives you a sense of achievement in life. I'm immensely proud that I joined the army at the age of 19 and so did Harpreet. ਤੁਸੀਂ ਕਿਹਾ ਸੋਨੇ ਤੇ ਸੁਹਾਗਾ I'll come back to that point because job ਵੀ ਮਿਲ ਗਈ ਤੇ ਜੌਬ ਦੇ ਨਾਲ ਨਾਲ ਰੋਟੀ ਤੇ ਵੋਟੀ ਦੋਨੇ ਮਿਲ ਗਏ ਰੋਟੀ ਤੇ ਵੋਟੀ ਬੜਾ ਅੱਛਾ that's a good one that is ਪਤਾ ਕੀ ਯਾਰ ਮੇਰੇ ਚ ਇੱਕ ਹੁੰਦੇ ਆ ਕੈਪਟਨ ਚੌਹਾਨ ਯੂ نو ਜਦੋਂ ਤੁਹਾਡੀ ਜ਼ਿੰਦਗੀ ਚ ਨਾ ਤੁਸੀਂ ਅਗਰੈਸਿਵਨੈਸ ਹੈਗੀ ਹੈ ਕੋਈ ਖੁਆਇਸ਼ ਹੈਗੀ ਹੈ ਨਾ there is nothing stopping you ਫਿਰ ਤੁਹਾਡਾ ਭਲਾ ਹੁੰਦਾ ਜਾਏਗਾ ਹੁਣ ਯੂ ਬੋਥ ਮੈਰਿਡ ਆਪਣੇ ਤੁਹਾਡੇ ਯੂਰ ਚਿਲਡਰਨ Yeah, we do. मतलब तो सर पर फोटो है दिखावांगे उन्होंने सो ब्लेस सो नाइस लड़का लड़की के दोनों हाँ जी we have a 4-year-old daughter and 18 months old son ਤਾਂ ਇੱਕ ਮੁੰਡਾ ਤੇ ਇੱਕ ਕੁੜੀ ਅੱਛਾ ਤੁਸੀਂ ਸ਼ਿਫਟ ਦੋਨੇ ਇਕੱਠੇ ਕੰਮ ਕਰਦੇ ਹੋ ਸੈਪਰੇਟ ਨਹੀਂ ਸੈਪਰੇਟ ਕੰਮ ਕਰਦੇ ਆ ਚਲੋ ਸ਼ੁਕਰ ਹੈ ਨਹੀਂ ਅਰੇ ਮੈਨੂੰ ਨਾ ਫਨੀ ਵੇ ਕਿਉਂਕਿ ਯੂ نو ਇੰਗਲੈਂਡ ਵਿੱਚ ਬੰਦਾ ਕਹਿੰਦਾ ਯਾਰ ਮੈਂ ਘਰ ਵੀ ਤੇਰੇ ਨਾਲ ਮੈਂ ਕੰਮ ਤੇ ਵੀ ਤੇਰੇ ਨਾਲ ਇਹ ਬੜਾ ਮੁਸ਼ਕਿਲ ਹੋ ਜਾਂਦਾ ਯੂ نو ਬਿਕਾਜ਼ ਸੋ ਡਿਫਿਕਲਟ ਪਰ ਸੱਚ ਅ ਪਲੇਜ਼ੈਂਟ ਕਪਲ ਤੁਸੀਂ ਦੇਖੋ ਯੰਗ ਕਪਲ ਹੈਗੇ ਨੇ ਐਂਡ ਦੇ ਸਟਾਰਟਿੰਗ देयर ਲਾਈਫ ਮੈਂ ਪਰਸਨਲੀ ਨਾ ਮੇਰਾ ਸ਼ੋਅ ਤੁਹਾਨੂੰ ਪਤਾ ਉਹ ਦੇਖੋ ਤੁਸੀਂ ਫੋਟੋ ਦੇਖ ਰਹੇ ਦੈਟਸ ਯੂਰ ਡਾਟਰ ਐਂਡ ਯੂਰ ਸਨ ਡਾਟਰ ਦਾ ਨਾਮ ਕੀ ਹੈ ਸ਼ਿਵਾਂਸ਼ੀ ਐਂਡ ਸਨ ਦਾ ਨਾਮ ਹੈਗਾ ਸ਼ਿਵਮ Shivu, very nice, बहुत अच्छा, very blessed, you are very blessed. You know, मैं देखो प्लीज़ मैं टेलीफोन नंबर स्क्रीन पर आ रहा है अगर तुझे कोई भी गल करनी ना इन्हों के नाल कोई लड़के मेरा मकसद होंगे भाजी कैप्टन बैठे ने अपनी सार्जेंट बैठी हरप्रीत चौहान किसी तरह का सवाल पूछना प्लीज़ अपने बच्चों को इनकरेज करो गेट दम आउट के तुझे अकाल चैनल देखो यू नो समटाइम्स दे पुट ऑन इंग्लिश वीडियो बैठ के देखने लग जाते हो मूवियाँ देखने लग जाते हो You know Akaal Channel एक वो channel लगा जिथे से educational informative show लेके आने हैं. I got those people traveling hundreds of miles to come on the show. सिर्फ इन्हां ਨੂੰ inspire नहीं करते ਅਸੀਂ ਤੁਹਾਡੇ ਬੱਚਿਆਂ ਨੂੰ inspire ਕਰਦੇ ਹਾਂ ਤਾਂ ਕਿ ਤੁਸੀਂ ਇਹਨਾਂ ਦੀ ਗੱਲਾਂ ਬਾਤਾਂ ਸੁਣ ਕੇ ਤੁਸੀਂ ਲੜਕਾ ਜਾਂ ਲੜਕੀ ਪਲੀਜ਼ ਉਹਨਾਂ ਨੂੰ ਕਹੋ ਕਿ ਤੁਸੀਂ ਪਿਕ ਅਪ ਦਾ ਫੋਨ ਇਨਕੁਆਇਰ ਕਰੋ ਕਿ ਤੁਸੀਂ ਕਿੱਦਾਂ ਹਾਊ ਯੂ ਕੈਨ ਗੈਟ ਇਨਟੂ ਦੀ ਆਰਮੀ ਦੇ ਵਿੱਚ ਦਾ 에ਅਰ ਫੋਰਸ ਦੇ ਵਿੱਚ ਯੂ نو ਅਸੀਂ ਜਦੋਂ ਸੀ ਨਾ ਕੈਪਟਨ ਚੌਹਾਨ ਵੀ ਇੰਨੀ ਪ੍ਰਿਵਿਲੇਜ ਨਹੀਂ ਸੀਗੀ ਕਿ ਮੇਰੇ ਫਾਦਰ ਨੇ ਮੈਨੂੰ ਗਾਈਡ ਕਰ ਸਕਣ ਸਾਡੇ ਕੋਲ ਚੈਨਲ ਨਹੀਂ ਸੀਗੀਆਂ ਜਿਹੜੇ ਇੱਦਾਂ ਦੇ ਸ਼ੋਅ ਕਰਦੇ ਸੀਗੇ ਸੋ ਸਾਨੂੰ ਤਾਂ ਕਿੰਨੇ 19-20 ਸਾਲ ਦੇ ਸੂਰਤ ਨਹੀਂ ਸੀ ਆਉਂਦੀ ਕਿ ਕੀ ਬਣਨਾ ਹੈ ਓਨੈਸਟਲੀ ਵੀ ਡਿਡਨਟ ਨੋ ਵਾਟ ਟੂ ਡੂ ਵਿਦ ਰਨਿੰਗ ਲਾਈਕ ਏਮਲੈਸਲੀ ਕਈ ਹੁੰਦੇ ਸੀ ਬੰਦੇ ਵੈਰੀ ਫੋਕਸਡ ਆਮ ਨੋਟ ਸੇਇੰਗ ਐਵਰੀਬਾਡੀ ਇਜ਼ ਲਾਈਕ ਦੈਟ ਪਰ ਕੈਰੀਅਰ ਐਡਵਾਈਸ ਜਾਂ ਸਕੂਲੋਂ ਜਾਂ ਘਰੋਂ ਬਹੁਤ ਘੱਟ ਇੱਕ ਹੁੰਦੇ ਸੀ ਐਡਵਾਈਸ ਕਰੋ ਜਾਂ ਡਾਕਟਰ ਬਣੋ ਤੇ ਜਾਂ ਤੁਸੀਂ ਲਾਇਰ ਬਣੋ ਬਸ ਹੋਰ ਕੋਈ ਬੱਚੇ ਨੂੰ ਚਾਹੇ ਕੋਈ ਸਬਜੈਕਟ ਆਉਂਦਾ ਹੋਵੇ ਨਾ ਆਉਂਦਾ ਹੋਵੇ ਉਹ ਪੇਰੈਂਟਸ ਨੂੰ ਇੰਟਰਸਟ ਨਹੀਂ ਸੀ ਹੁੰਦਾ ਤੁਹਾਡੀ ਫੈਮਿਲੀ 'ਚ ਬੈਕਗ੍ਰਾਉਂਡ ਕੋਈ ਕਿਸੇ ਤਰ੍ਹਾਂ ਆਰਮੀ ਦੇ ਵਿੱਚ ਅਦਰ ਆਫ ਯੂ ਹਾਂਜੀ ਮੇਰੇ ਫੈਮਿਲੀ ਦੇ ਵਿੱਚ ਆਲਮੋਸਟ ਸਾਰੇ ਇੰਡੀਅਨ ਆਰਮੀ ਦੇ ਵਿੱਚ ਸੀਗੇ ਮੇਰੇ ਗ੍ਰੇਟ ਗ੍ਰੈਂਡਫਾਦਰ ਉਹਨਾਂ ਨੇ ਬ੍ਰਿਟਿਸ਼ ਲਈ ਸੈਕੰਡ ਵਰਲਡ ਵਾਰ 'ਚ ਵੀ ਲੜਿਆ ਮੇਰੇ ਗ੍ਰੈਂਡਫਾਦਰ ਉਹ ਇੰਡੀਅਨ ਆਰਮੀ 'ਚ ਸੀਗੇ ਮੇਰੇ ਚਾਚਾ ਜੀ ਫੁੱਫੜ ਜੀ ਮਤਲਬ ਆਈ ਹੈਵ ਗਰੋਨ ਅਪ listening to army stories runs in the family it runs in the family it runs in the blood ਔਰ ਬਹੁਤ ਹੈਗੀਆਂ ਉਹਨਾਂ ਦੀਆਂ ਕਹਾਣੀਆਂ ਜਿਹੜੀਆਂ ਅਸੀਂ ਇਨਸਪੀਰੇਸ਼ਨਲ ਨੇ ਬਹੁਤ ਜ਼ਿਆਦਾ ਔਰ ਅਸੀਂ ਆਈ ਵਾਜ਼ ਰੀਅਲੀ ਕਲੋਜ਼ ਟੂ ਮਾਈ ਗ੍ਰੈਂਡਫਾਦਰ ਉਹਨਾਂ ਨੂੰ ਮੈਂ ਬਹੁਤ ਜ਼ਿਆਦਾ ਇੱਕ ਡਿਸਿਪਲਿਨਡ ਲਾਈਫ ਜਿੰਦੇ ਹੋਏ ਦੇਖਿਆ ਹੈ ਔਰ ਉਹਨਾਂ ਤੋਂ ਇੱਕ ਆਰਮੀਜ਼ ਨਾ ਡਿਸਿਪਲਿਨ ਬਹੁਤ ਸਟਰੋਂਗ ਹੁੰਦਾ ਉਹਨਾਂ ਦਾ ਡੈਫੀਨਿਟਲੀ ਓਬਵੀਅਸਲੀ ਅਸੀਂ ਬੱਚੇ ਸੀ ਉਸ ਟਾਈਮ ਇੱਦਾਂ ਨਹੀਂ ਪਤਾ ਸੀਗਾ ਕਿ ਹਾਂ ਬੜੇ ਹੋ ਕੇ ਅਸੀਂ ਵੀ ਜੁਆਇਨ ਕਰਨੀ ਹੈ ਔਰ ਇੰਡੀਅਨ ਆਰਮੀ ਜੁਆਇਨ ਕਰਨਾ ਥੋੜ੍ਹਾ ਡਿਫਿਕਲਟ ਵੀ ਹੈ ਔਰ ਇੱਕ ਮੌਕੇ ਦੀ ਵੀ ਗੱਲ ਹੁੰਦੀ ਔਰ ਗਾਈਡੈਂਸ ਦੀ ਜਿੱਦਾਂ ਤੁਸੀਂ ਕਹਿੰਦੇ ਹੋ ਗਾਈਡੈਂਸ ਦਾ ਵੀ ਫਰਕ ਪੈਂਦਾ ਹੈ ਆਈ ਗੈਸ ਬੋਥ ਆਫ ਅਸ ਆਰ ਲੱਕੀ ਇਟ ਜਸਟ ਕੇਮ ਟੂ ਅਸ ਐਜ਼ ਐਨ ਓਪਰਚੁਨਿਟੀ ਇੱਕ ਬਹੁਤ ਹੀ ਚੰਗੀ ਓਪਰਚੁਨਿਟੀ ਐਂਡ ਇਫ ਜਿਹੜੇ ਇੱਥੇ ਦੇ ਹੈਗੇ ਨੇ ਨਿਆਣੇ ਆਈ ਵੁੱਡ ਸੇ ਕਿ ਯੂ ਆਰ ਬਲੈਸਡ ਕਿ ਤੁਹਾਨੂੰ everything is laid out for you
all you need to do is just go find out ਜੇ ਤੁਸੀਂ ਕਰਨੀ ਆ join ਨਹੀਂ ਕਰਨੀ at least go and explore ਹੈਗਾ ਕੀ ਆ, gain information and I'm sure you will find something of interest because ਇਹ ਇੱਦਾਂ ਦਾ path ਹੈ, ਇੱਦਾਂ ਦੀ life ਹੈ, it will definitely give you something back. ਤੁਹਾਡੇ ਤੋਂ ਕੁਝ ਖੋਣਾ ਨਹੀਂ, ਤੁਹਾਨੂੰ gain ਹੀ ਤੁਸੀਂ ਕਰੋਗੇ। ਤੁਸੀਂ ਜਿਹੜੀ ਗੱਲ ਕਹੀ ਨਾ ਲੋਕ ਜਦੋਂ ਬਾਹਰਲੇ ਮੁਲਕਾਂ ਚ ਆਉਂਦੇ ਨਾ when you see the life this opportunity ਦੀ ਇਹ ਕੰਟਰੀ ਹੈਗੀ ਆ, all you got to do is grab it। ਹੁਣ ਤੁਸੀਂ ਜਿੱਦਾਂ ਅਸੀਂ ਕਹਿੰਦੇ ਕਿ ਸਾਨੂੰ ਨਾ ਕਿਤੋਂ ਗਾਈਡੈਂਸ ਨਹੀਂ ਮਿਲਦੀ, ਕਿਸੇ ਨੇ ਹੈਲਪ ਨਹੀਂ ਕੀਤੀ, ਅਕਾਲ ਚੈਨਲ ਤੇ ਸ਼ੋਅ ਆ ਰਿਹਾ ਇਹ ਨਾ ਤੁਸੀਂ ਘਰੋਂ ਬਾਹਰ ਨਿਕਲਦੇ ਮੈਂ ਰਾਈਟ ਟਰਨ ਕਰਾਂ, ਮੈਂ ਲੈਫਟ ਟਰਨ ਕਰਾਂ, ਮੈਂ ਕਿੱਥੇ ਜਾਵਾਂ, ਪਿਕ ਅਪ ਦਾ ਕਾਲ ਕਰੋ, ਯੂ ਆਰ ਔਨ ਦਾ ਲਾਈਨ ਟੂ ਦ ਰਾਈਟ ਡਾਇਰੈਕਸ਼ਨ ਦੇ ਵਿੱਚ। ਹਾਊ ਈਜ਼ੀ ਇਜ਼ ਦਿਸ, ਟੈਲ ਮੀ। ਹੈ ਤੁਸੀਂ ਐਫਰਟ ਕਰਕੇ ਆਏ ਹੋ ਜਸਟ ਟੂ ਇੰਸਪਾਇਰ ਯੰਗਸਟਰ ਜਿਹੜੇ ਘਰ ਬੈਠੇ ਨੇ ਨਾ। ਸਾਡੇ 'ਚ ਨਾ ਇੱਕ ਅਸੀਂ ਪਹਿਲਾਂ ਵੀ ਗੱਲ ਕਰਦੇ ਸੀ ਸ਼ੋਅ ਦੇ ਵਿੱਚੋਂ, ਮੈਂ ਹੁਣ ਸਪੈਸ਼ਲ ਯੂਕੇ ਦੀ ਗੱਲ ਕਰਾਂਗਾ, ਸਾਡੇ ਬੱਚੇ ਆਰ ਨਾਟ ਇੰਟਰਸਟਿਡ ਇਨ ਦ ਆਰਮੀ, ਬ੍ਰਿਟਿਸ਼ ਫੋਰਸਿਸ ਔਰ ਪੋਲੀਟਿਕਸ ਦੇ ਵਿੱਚ। ਆਈ ਡੋਂਟ ਨੋ ਵਾਈ, ਮੇਬੀ ਜਿਹੜੇ ਮਾਂ ਪਿਓ ਨੇ ਬੜਾ ਹਾਰਡ ਵਰਕ ਕੀਤਾ, ਪੈਸੇ ਬਣਾਏ ਨੇ ਤੇ ਦੇ ਪ੍ਰੋਬਬਲੀ ਸਪੋਇਲਡ ਬ੍ਰੈਟ, ਦੇ ਡੋਂਟ ਵਾਂਟ ਟੂ ਵਰਕ ਹਾਰਡ ਐਂਡ ਦ ਮਨੀ ਈਜ਼ੀ ਕਮ। ਹੁਣ ਕੀ ਹੁੰਦਾ, ਕੁਇਕ ਹੋਵੇ, ਪੈਸਾ ਬਣੇ, ਬਸ ਛੇਤੀ ਬਣੇ, ਐਂਡ ਟ੍ਰੈਂਡ ਚੇਂਜ ਹੋ ਗਿਆ। I think I agree, yes. People who came earlier, 20, 30, 40 years ago, they did a lot of hard work. Very much. I admire that 100%. I think Definitely. for myself, when I moved here 15, 16 years ago, I had to work hard because I didn't have that backup. I came from a non-privileged background, like you said yourself. I didn't have anybody to... I had parents who were educated, but didn't have anybody to guide me to say exactly you have to do ABC to get to X, Y and Z. Their guidance wasn't there. It was hard work because of that. I think I've been very blessed to be part of something that has guided me towards what I am today, and that's the army essentially. I admire what you guys are doing yourself and the other organizers, especially Mr. Chauhan, who organizes these things and bring people from the army to talk to you guys and give information out. I think, like Harpreet said, life is laid out for people who are born and brought up here in a way that you don't have the struggle to educate yourself like we had to initially in India and then move over here. You don't have the struggle of a financial struggle essentially. I think that's important. They should take that as a very positive aspect of their life, and give us a call if anybody have a specific question while this show is going on. Give us a call. I'm more than happy to talk to anyone. Absolutely. Captain Chauhan, I don't know whether you've been told, whether you had friends who've been living here like early say 50s, 60s ਦੇ ਵਿੱਚ। We people have gone a big struggle through here. Jobs नहीं मिलते, rooms नहीं मिलते होंगे, discrimination से you got beaten up on the street, you got spat on the face and all kind of things, abuse on the cigar. And to come out of that and become successful in the business ਦੇ ਵਿੱਚ ਜਾਂ ਆਪਣੀ ਨੌਕਰੀ ਦੇ ਵਿੱਚ, ਹੁਣ ਤੁਸੀਂ ਦੇਖੋ ਜਿਹੜੇ ਆਪਣੇ ਬੰਦੇ ਹੈਗੇ ਤੇ ਟੌਪ ਜੌਬਸ ਹੈਗੇ ਨੇ and the gorillas are working under them, ਹੈ ਕਿੰਨਾ ਸਟਰਗਲ ਕਰਕੇ ਕਿੱਥੇ ਪਹੁੰਚੇ ਨੇ। people, the youngsters don't understand। ਅਸੀਂ ਉਹਨੂੰ ਕਹਿੰਦੇ ਹੁੰਦੇ ਸੀ ਜਿਹੜਾ ਵਾਈਟ ਕਾਲਰ ਜੌਬ, ਆਫਿਸ ਦਾ ਜੌਬ, ਵਾਈਟ ਕਾਲਰ ਜੌਬ ਨਹੀਂ ਸੀ ਮਿਲਦੇ ਹੁੰਦੇ ਸਾਨੂੰ। ਆਮ ਨਾਟ ਡਿਸਕ੍ਰਿਮੀਨੇਟਿੰਗ ਪੀਪਲ ਫਰੋਮ ਕੀਨੀਆ ਐਂਡ ਫਰੋਮ ਇੰਡੀਆ। ਕੀਨੀਆ ਦੇ ਜਿਹੜੇ ਇੱਥੇ ਆਏ ਸੀ ਨਾ ਬੰਦੇ, ਦੇ ਵਰ ਦ ਫਰਸਟ ਵਨ ਟੂ ਗੈਟ ਦੀ ਵਾਈਟ ਕਾਲਰ ਜੌਬਸ, ਬਿਕੋਜ਼ ਸਾਰੇ ਪੜ੍ਹੇ ਲਿਖੇ ਸੀ, ਗੋਰਿਆਂ 'ਚ ਰਹਿੰਦੇ ਸੀਗੇ। ਸੋ ਦੇ ਬ੍ਰੋਕ ਦਾ ਟ੍ਰੈਂਡ। ਉਹ ਫਿਰ ਉੱਤੇ ਜਿੱਦਾਂ ਨੋਰਮਲੀ ਜਿਹੜੇ ਇੰਡੀਆ ਤੋਂ ਲੋਕ ਆਉਂਦੇ ਸੀ ਨਾ, ਫਾਊਂਡਰੀਆਂ ਦੇ ਵਿੱਚ ਫੈਕਟਰੀਆਂ ਕੰਮ ਕਰਦੇ ਸੀਗੇ, ਦੇ ਵੁੱਡ ਟੇਕ ਐਨੀ ਜੌਬ because it's more hard in India for them to get a job in UK, khana pina ghar ho gaya, and people really struggle to build up their life. But I'm so impressed with this too. Dekho India to aan ke andar ne it thodi badi tusi, honestly main tonu na lucky hu ਕਿ ਤੁਸੀਂ ਦੋਨੇ ਇੰਡੀਆ ਚੁਣ ਕੇ ਦੋਨਾਂ ਨੇ ਆਰਮੀ ਜੁਆਇਨ ਕੀਤੀ, ਦੋਨੇ ਉੱਥੇ ਤੁਸੀਂ ਮਿਹਨਤ ਕੀਤੇ, ਹਸਬੈਂਡ ਵਾਈਫ ਇਨ ਦੀ ਆਰਮੀ 'ਚ ਕੰਮ ਕਰਦੇ ਨੇ। ਵਾਟ ਮੋਰ ਉਹ ਤੁਹਾਡੇ 'ਚ ਸਿੰਕਰੋਨਾਈਜੇਸ਼ਨ ਕਿੰਨੀ ਹੋਏਗੀ ਹੁਣ ਲਾਈਫ ਦੇ ਵਿੱਚ। ਜੌਬ ਦਾ ਤੁਹਾਨੂੰ ਪਤਾ ਕਿ ਵਾਟ ਇਟ ਟੇਕਸ ਟੂ ਵਰਕ ਵਿਦ ਦੀ ਆਰਮੀ। ਇਟਸ ਨੋਟ ਕਿ ਤੁਸੀਂ ਸਾਰਾ ਦਿਨ ਕੰਮ ਕਰਦੇ ਰਹਿੰਦੇ ਹੋ, ਮੈਨੂੰ ਟਾਈਮ ਨਹੀਂ ਦਿੰਦੇ। ਯੂ ਅੰਡਰਸਟੈਂਡ ਈਚ ਅਦਰ ਨਾਓ। ਐਂਡ ਆਲਸੋ ਆਈ ਵੁੱਡ ਲਾਈਕ ਟੂ ਐਡ ਕਿ ਸਭ ਤੋਂ ਗ੍ਰੇਟਫੁਲ ਆ ਨਾ ਜਿਹੜੀ ਮੈਂ ਗੱਲ ਦੇ ਲਈ, ਉਹ ਆ ਹੈ ਕਿ ਲਾਈਫ ਦੇ ਵਿੱਚ ਸਭ ਦਾ ਇੱਕ ਪਰਪਸ ਹੋਣਾ ਜ਼ਰੂਰੀ ਹੈ। ਔਰ ਮੇਰਾ ਪਰਸਨਲੀ ਆਮ ਟਾਕਿੰਗ ਅਬਾਊਟ ਮਾਈ ਸੈਲਫ ਕਿ ਮੇਰਾ ਪਰਪਸ ਆ ਸੀਗਾ ਕਿ ਜ਼ਿੰਦਗੀ ਤਾਂ ਸਾਰੇ ਜਿਉਂਦੇ ਨੇ, ਰਾਈਟ, ਪਰ ਤੁਸੀਂ ਕੁਝ ਇੱਦਾਂ ਦਾ ਕਰ ਸਕੋ ਕਿ ਤੁਸੀਂ ਕਿਸੇ ਦੇ ਹੋਰ ਦੇ ਜੇ ਕੰਮ ਆ ਸਕੀਏ ਆਪਾਂ। ਔਰ ਆਮ ਹੀ ਤੁਹਾਨੂੰ ਇਹ ਓਪਰਚੁਨਿਟੀ ਦਿੰਦੀ ਆ ਕਿ ਤੁਹਾਨੂੰ ਇੱਕ ਇੱਦਾਂ ਦੀ ਲਾਈਫ ਜਿਉਣਾ, ਤੁਸੀਂ ਲਾਈਫ ਸਕਿੱਲ ਸਿੱਖਦੇ ਹੋ।
ਔਰ ਨਾਲ ਦੀ ਨਾਲ ਤੁਸੀਂ ਆਪਣੀ ਕਮਿਊਨਿਟੀ ਲਈ ਕੁਝ ਕਰ ਸਕਦੇ ਹੋ ਔਰ ਨਾਟ ਜਸਟ ਕਿ ਤੁਸੀਂ ਇਸ ਕੰਟਰੀ ਲਈ ਕਰ ਸਕਦੇ ਹੋ ਵੇਅਰ ਐਵਰ ਯੂ ਹੈਡ ਗੈਸਟਸ ਔਨ ਦ ਸ਼ੋ ਬਿਫੋਰ ਫਰਮ ਦੀ ਆਰਮੀ ਐਂਡ ਯੂ ਹਰਡ ਸਟੋਰੀਜ਼ ਕਿ ਕਿੱਥੇ ਕਿੱਥੇ ਜਾ ਕੇ ਸਾਨੂੰ ਕੰਮ ਕਰਨ ਦਾ ਮੌਕਾ ਮਿਲਦਾ ਹੈ that we are actually able to do something for the humanity and ਇਸ ਤੋਂ ਵੱਡੀ ਗ੍ਰੇਟ ਚੀਜ਼ ਕੀ ਹੋ ਸਕਦੀ ਹੈ ਕਿ ਤੁਸੀਂ ਆਪਣੀ ਕੰਟਰੀ ਦੇ ਲਈ ਕੁਝ ਕਰ ਸਕਦੇ ਹੋ ਸੋਲਜਰਸ ਆ ਡਿਫੈਂਡ ਕਰਦੇ ਆ ਅਸੀਂ ਦੋਨੋਂ ਹੈਲਥ ਕੇਅਰ ਤੋਂ ਆਈ ਐਮ ਅ ਨਰਸ ਐਂਡ ਹੀ ਇਜ਼ ਅ ਡਾਕਟਰ ਅਸੀਂ NHS ਵਿੱਚ ਕੰਮ ਕਰਦੇ ਹਾਂ ਅਸੀਂ ਆਪਣੇ ਸੋਲਜਰਸ ਨੂੰ ਸਾਨੂੰ ਲੁੱਕ ਆਫਟਰ ਕਰਨ ਦਾ ਮੌਕਾ ਮਿਲਦਾ ਆ ਐਂਡ ਇਸ ਤੋਂ ਚੰਗੀ ਇੰਸਪਾਇਰਿੰਗ ਚੀਜ਼ ਕੀ ਹੋ ਸਕਦੀ ਹੈ ਕਿ ਯੂ ਆਰ ਟਰਾਈਂਗ ਟੂ ਓਬਵੀਅਸਲੀ everybody wants to be a great human being but at least ਸਾਨੂੰ ਉਹ ਪਾਥ ਮਿਲਦਾ ਹੈ and it leads us to do something better and ਜੇ ਅੱਜ ਅਸੀਂ ਇੱਥੇ ਬੈਠੇ ਹਾਂ it's because of we are in the army ਜੇ ਅਸੀਂ ਇਹਦਾ normal you said it so right honestly ਜੇ ਮੈਂ ਕਹਾਂਗਾ ਤੇਰਾ ਰੂਲ ਲੱਗਣਾ ਸੀਗਾ ਤੇ ਟਾਈਮ ਬੜੀ ਫਾਸਟ ਜਾਂਦਾ ਦੇਖੋ ਅੱਜ ਜਦੋਂ ਵੀ ਤੁਸੀਂ ਕੋਈ ਵੀ ਅਸੀਂ ਮੈਂ ਚੈਨਲ ਹੈ ਮੈਂ ਕਹਿੰਦਾ ਇੰਟੈਲੈਕਚੁਅਲ ਅਗਰ ਤੁਸੀਂ ਆਮ ਸੌਰੀ ਟੂ ਸੇ ਦੈਟ ਆਮ ਨਾਟ ਬੀਇੰਗ ਹੌਰੀਬਲ ਟੂ ਯੂ ਪੀਪਲ 9 to 5 ਜੌਬ ਕਰਦੇ ਹੋ ਕੋਈ ਆਰਡੀਨਰੀ ਜੌਬ ਕਰਦੇ ਹੋ ਯੂ ਹੈਵ ਨੋ ਚਾਂਸ ਕਿ ਤੁਸੀਂ ਕੁਝ ਆ ਕੇ ਲੋਕਾਂ ਨੂੰ ਆਪਣਾ ਆਫਰ ਕਰ ਸਕੋ ਬਟ ਯੂ ਆਰ ਇਨ ਅ ਪੋਜੀਸ਼ਨ ਵਾਟ ਯੂ ਡੂਇੰਗ ਐਟ ਦ ਮੋਮੈਂਟ people are looking forward ਕਿ ਤੁਹਾਨੂੰ ਟੈਲੀਵਿਜ਼ਨ ਇਨਵਾਈਟ ਕਰਦੇ ਨੇ ਕਿ ਪਲੀਜ਼ ਟਾਕ ਫॉर the army talk to the youngsters ਕਿ ਤੁਸੀਂ ਕਿਦਾਂ ਇਨਕਰੇਜ ਕਰ ਸਕਦੇ ਹੋ you doing a PR work as well for the army which is a great job really good ਮੈਂ actually ਇਹਦੇ ਚ ਬਹਾਨਾ ਹੁੰਦਾ ਕੈਪਟਨ ਚੌਹਾਨ what I didn't have and that's what I'm trying to offer to youngsters that are sitting at home what I missed out. No, indeed. I think, I think, as I said earlier, I admire what you are doing by giving information to the people. There is a mindset in the community, especially our community, from people who come from India. One, they don't know about the opportunities in the army or RAF or the Navy. And two, if they know about it, they feel that there might be element of discrimination. My message to them would be, no organization is discriminatory in today's day and world in the UK. I don't believe that. There are individuals, they may be, they may have a different mindset and their understanding may be different to yours. And if we are not able to take that challenge up to make them understand what we are doing and what we can offer on the table, then we are failing in our job, essentially. ऐसा देखो दूसरा एक बड़ा इंपॉर्टेंट गल है जिन्ने भी तुसी घर बैठे स्पेशली बजुर्गों की गल करा ਸਾਡੇ ਮਾਈਂਡ 'ਚ ਪਤਾ ਕੀ ਹੁੰਦਾ ਜਿਵੇਂ ਬੱਚੇ ਨੂੰ ਉਹ ਮੈਂ ਨਹੀਂ ਆਰਮੀ 'ਚ ਪੜ੍ਹਾ ਇਹਨੂੰ ਗਨ ਦੇ ਕੇ ਬਾਰਡਰ ਤੇ ਭੇਜ ਦੇਣਾ ਸ਼ੀ ਇਜ਼ ਅ ਨਰਸ ਐਂਡ ਸ਼ੀ ਇਜ਼ ਅ ਡਾਕਟਰ ਨਥਿੰਗ ਟੂ ਵਿਦ ਦੀ ਬਾਰਡਰ ਦੇ ਨਾਲ ਓਕੇ ਦੇ ਪ੍ਰੋਬਬਲੀ ਵਿਲ ਹੈਵ ਟੂ ਗੋ ਜਦੋਂ ਲੋਕ ਉੱਥੇ ਵੂੰਡਡ ਹੁੰਦੇ ਤੁਹਾਡੇ ਆਰਮੀ ਵਗੈਰਾ ਯੂ ਦ ਪੀਪਲ ਅਪ ਫਰੰਟ ਐਜ਼ ਵੈਲ but at least you're not holding a gun in your hand. Or in fact I was so happy to see the different people coming from the army, from the air force, sara kuch. There are many jobs within the army. You know, pharmacist ho sakde ho, nurse hai, doctor hai, plumber ho sakde, anything at all, any kind of job. It's not only कि तुहानू गल पकड़ा देनी है, but then opportunity थोड़े दा कितनी वड्डी हैगी है, respect कितनी हैगी है, you got quite perks with the working for the British Army, you know, lot of things go with it. I would like to say ਕਿ ਜਿੱਦਾਂ ਗਨ ਜੇ ਪਹਿਲੀ ਗੱਲ ਤਾਂ ਜੇ ਤੁਹਾਨੂੰ ਗਨ ਪਕੜਾ ਵੀ ਦਿੱਤੀ ਆ like obviously you can choose a job army ਦੇ ਵਿੱਚ there are wide variety of jobs logistical jobs ਹੈਗੀਆਂ ਨੇ infantry obviously soldiers ਤਾਂ ਉਹਨਾਂ ਦੀ ਹੈਗੀ ਹੋਈ ਹੈ ਕਿ they have to work with guns but ਹਰੇਕ ਤਰ੍ਹਾਂ ਦੀ job ਆ ਕਿ ਅਗਰ ਇੱਕ ਬੰਦਾ in simple words ਜੇ soldier ਜਾਂਦਾ ਹੈ ਉਹਨੂੰ ਖਾਣ ਨੂੰ ਵੀ ਚਾਹੀਦਾ ਉਹਨੂੰ ਪਹਿਨਣ ਨੂੰ ਵੀ ਚਾਹੀਦਾ ਉਹਨੂੰ ਹੈਲਥ ਕੇਅਰ ਵੀ ਚਾਹੀਦਾ ਹੈ ਸਾਰੇ ਜਿਹੜਾ ਸਪੋਰਟ ਸਿਸਟਮ ਹੈ ਉਹ ਵੀ ਫਿਰ ਨਾਲ ਹੀ ਡਿਪਲੋਏ ਹੁੰਦਾ ਆ ਸੋ ਜੇ ਤੁਹਾਨੂੰ ਇਫ ਨਹੀਂ ਪਤਾ ਕਿ ਕਿਹੜੀ ਜੌਬਸ ਹੈ ਆਰਮੀ ਦੇ ਵਿੱਚ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਐਵਰੀਥਿੰਗ ਇਜ਼ ਅਵੇਲੇਬਲ ਤੁਸੀਂ ਆਨਲਾਈਨ ਚੈੱਕ ਕਰ ਸਕਦੇ ਹੋ ਐਂਡ ਇਫ ਯੂ ਹੈਵ ਐਨੀ ਕੁਐਸਚਨਸ obviously get in touch with the channel we can give you more information about how to join but ਜੇ ਤੁਹਾਨੂੰ ਗਨ ਵੀ ਪਕੜਾਤੀ ਉਹਦੇ ਵਿੱਚ ਮੈਨੂੰ ਪਰਸਨਲੀ ਮੈਨੂੰ ਕੋਈ ਪ੍ਰੋਬਲਮ ਨਹੀਂ ਹੈ ਕਿਉਂਕਿ ਆਈ ਵਿਲ ਵੈਰੀ ਪ੍ਰਾਊਡਲੀ ਹੋਲਡ ਅ ਗਨ ਜੇ ਮੈਨੂੰ ਉਹ ਔਰ ਅਸੀਂ ਕਰਦੇ ਵੀ ਹਾਂ ਇਟਸ ਪਾਰਟ ਆਫ ਆਵਰ ਜੌਬ ਕਿ ਸੇ ਮੈਂ ਨਰਸ ਹਾਂ ਅਤੇ ਜੇ ਕੋਈ ਪੇਸ਼ੈਂਟ ਮੈਨੂੰ ਡਿਫੈਂਡ ਕਰਨਾ ਵੀ ਪਿਆ ਮੈਂ ਕਰੂੰਗੀ ਬਟ ਲੱਕੀਲੀ ਸਾਨੂੰ ਉਹ ਅਸੀਂ ਉੱਥੇ ਪਹੁੰਚਾਂਗੇ ਨਹੀਂ ਕਦੇ ਉਸ ਲੈਵਲ ਤੱਕ ਕਿਉਂਕਿ ਓਬਵੀਅਸਲੀ ਸਾਰੇ ਆਪਣੀ ਜੌਬ ਇੱਕ ਸਿਸਟਮੈਟਿਕ ਤਰੀਕੇ ਨਾਲ ਕਰਦੇ ਆ ਕਿ ਨਰਸਾਂ ਨੇ ਜੇ ਗਨਸ ਪਕੜ ਲਿਆ ਦੈਨ ਸਮਥਿੰਗ ਇਜ਼ ਮੇਜਰਲੀ ਗੋਇੰਗ ਰੋਂਗ ਸਮਵੇਅਰ ਇੱਦਾਂ ਨਹੀਂ ਹੋਊਗਾ ਬਟ ਵੀ ਆਰ ਆਲ ਟ੍ਰੇਨਡ ਸੋਲਜਰਸ ਔਰ ਸਾਨੂੰ ਸਾਰਿਆਂ ਨੂੰ ਆਉਂਦੇ ਹੈ ਵੈਪਨ ਹੈਂਡਲਿੰਗ ਆਉਂਦੀ ਹੈ ਬਟ ਇਹਦੇ ਵਿੱਚ ਕੋਈ ਡਰ ਵੀ ਨਹੀਂ ਹੈ ਕਿ ਜੇ ਤੁਸੀਂ ਆਪਣੇ ਆਪ ਨੂੰ ਸਿੱਖ ਕਹਿੰਦੇ ਹੋ ਤੁਸੀਂ ਆਪਣੀ ਹਿਸਟਰੀ ਦੇਖੋ
ਤੇ ਜੇ ਇਦਾਂ ਦੀ ਵੀ ਕੋਈ ਜੌਬ ਹੈ, ਇਸ ਤੋਂ ਕੋਈ ਡਰਨ ਜਾਂ ਪਿੱਛੇ ਹਟਣ ਵਾਲੀ ਗੱਲ ਨਹੀਂ ਹੈ, ਬਟ ਦੈਟਸ ਫਾਈਨ। ਸਭ ਦੇ ਆਪਣੇ ਪਰਸਨਲ ਇੰਟਰਸਟਸ ਹੁੰਦੇ ਨੇ। ਤੁਸੀਂ ਕਿਸੇ ਹੋਰ ਜਿਹੜੀ ਵੀ ਫੀਲਡ ਵਿੱਚ ਤੁਸੀਂ ਇੰਟਰਸਟਿਡ ਹੋ, ਯੂ ਫਾਈਂਡ ਆਊਟ। ਜਿੱਦਾਂ ਅਸੀਂ ਹੈਲਥ ਕੇਅਰ ਦੇ ਵਿੱਚ ਹੈਗੇ ਹਾਂ, ਦੇਰ ਆਰ ਲਾਇਰਸ ਇਨ ਦੀ ਆਰਮੀ, ਈਵਨ ਦੇਰ ਐਗਜ਼ੈਕਟਲੀ, ਹਾਂ ਯੂ ਨੋ, ਤਾਂ ਸਾਰੀਆਂ ਜੌਬਸ ਹੈਗੀਆਂ ਨੇ। ਸੋ ਓਬਵੀਅਸਲੀ ਆਈ ਐਮ ਸ਼ੋਰ ਕਿ ਤੁਸੀਂ ਜਿਹੜੇ ਤੁਹਾਡਾ ਇੰਟਰਸਟ ਹੈਗਾ ਜਿਹੜੀ ਵੀ ਜੌਬ ਦਾ, ਤੁਸੀਂ ਫਾਈਂਡ ਆਊਟ ਕਰ ਸਕਦੇ ਹੋ ਆਰਮੀ ਦੇ ਲਈ, ਐਂਡ ਓਬਵੀਅਸਲੀ ਯੂ ਕੈਨ ਦੈਨ ਟੇਕ ਇਟ ਫਾਰਵਰਡ। ਵੈਰੀ ਵੈਰੀ ਇੰਪੋਰਟੈਂਟ। ਦੇਖੋ ਤੁਸੀਂ, ਮੈਂ ਹਮੇਸ਼ਾ ਕਹਿੰਦਾ, ਮੈਂ ਨਹੀਂ ਕਹਿੰਦਾ ਕਿ 9 to 5 ਜੌਬ ਖਰਾਬ ਹੈਗੇ ਨੇ। ਹਰਪ੍ਰੀਤ ਨੇ ਕਿਹਾ ਡੂ ਸਮਥਿੰਗ ਡਿਫਰੈਂਟ, ਸਮਥਿੰਗ ਤੁਸੀਂ ਦੁਨੀਆ ਨੂੰ ਆਫਰ ਕਰ ਸਕੋ। ਇਟਸ ਸੋ ਇੰਪੋਰਟੈਂਟ। ਥੋੜ੍ਹਾ ਬੱਚਾ ਕੋਈ ਆਰਮੀ 'ਚ ਕੰਮ ਕਰਦਾ, ਡਿਫਰੈਂਟ ਵੈਰਾਈਟੀ ਜੌਬ ਹੈਗੇ ਨੇ, ਡਾਕਟਰ ਹੈਗੇ, ਨਰਸ ਹੈਗੇ ਨੇ, ਕਿਸੇ ਫਾਰਮਾਸਿਸਟ ਹੋ ਸਕਦਾ ਹੈ। ਇਟਸ ਵੰਡਰਫੁਲ ਬਿਕਾਜ਼ ਉਹਦੇ ਪਰਕਸ ਬੜੇ, ਤੁਹਾਡੀ ਰਿਸਪੈਕਟ ਹੁੰਦੀ ਹੈ, ਪਰਮਾਨੈਂਟ ਜੌਬ ਹੈਗਾ, ਹਾਊਸਿੰਗ ਵਗੈਰਾ ਵੀ ਕਰਦੇ, ਸਾਰਾ ਕੁਝ ਕਾਫੀ ਮੈਡੀਕਲ ਹੁੰਦਾ ਤੁਹਾਡਾ ਸਾਰਾ ਕੁਝ, ਯੂ ਨੋ। ਤੇ ਮਾਫੀ ਚਾਹਾਂਗਾ, ਟਾਈਮ ਇੰਨੀ ਫਾਸਟ ਜਾ ਰਿਹਾ, ਵੁੱਡ ਯੂ ਬਲੀਵ ਵੀ ਹੈਵ ਟੂ ਹੈਵ ਅ ਬ੍ਰੇਕ ਸੂਨ। ਤੇ ਪਲੀਜ਼ ਕੀਪ ਵਾਚਿੰਗ। ਅਗਰ ਕੋਈ ਵੀ ਪਲੀਜ਼ ਤੁਸੀਂ ਆਪਣਾ ਟੀਨੇਜਰ ਘਰ ਬੈਠਾ ਦੇਖਦਾ, ਯੂ ਨੋ ਡਿਸਾਈਡਡ ਕੀ ਕਰਨਾ, ਪ੍ਰੋਗਰਾਮ ਵਾਚ ਕਰੋ, ਗਿਵ ਅਸ ਅ ਕਾਲ। ਅਗਰ ਨਹੀਂ ਵੀ ਬਣਨਾ, ਐਟਲੀਸਟ ਥੋੜ੍ਹੇ ਬਹੁਤੇ ਸਵਾਲ ਪੁੱਛ ਕੇ ਤੁਹਾਨੂੰ ਆਈਡੀਆ ਹੋ ਸਕਦਾ। ਛੋਟੀ ਜਿਹੀ ਬ੍ਰੇਕ ਲੈਂਦੇ ਹਾਂ, ਡੋਂਟ ਗੋ ਟੂ ਫਾਰ, ਗੋ ਹੈਵ ਅ ਕੱਪ ਆਫ ਟੀ, ਵਿਲ ਸੀ ਯੂ ਸੂਨ ਇਨ ਅ ਮਿੰਟ। ਸਤਿ ਸ਼੍ਰੀ ਅਕਾਲ ਜੀ। ਅਕਾਲ ਚੈਨਲ ਨੂੰ ਸਬਸਕ੍ਰਾਈਬ ਕਰੋ। ਨਵੀਂ ਵੀਡੀਓਜ਼ ਦੀ ਨੋਟੀਫਿਕੇਸ਼ਨ ਦੇ ਲਈ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ। ਸਤਿ ਸ਼੍ਰੀ ਅਕਾਲ, ਵੈਲਕਮ ਬੈਕ ਇਨ ਦ ਸੈਕੰਡ ਪਾਰਟ। ਅਗਰ ਤੁਸੀਂ ਹੁਣੀ ਦੇਖਣਾ ਸ਼ੁਰੂ ਕੀਤਾ, I got a couple, husband wife from the army, Captain Munish Chauhan and Sergeant Harpreet Chauhan. दोनों couple, married couple है कि that's why they study together. Let's make it very clear. अगर जे husband wife नहीं होंगे, then I could have only one of them. बड़ा अच्छा लगे दोनों आन के अपना एक्सपीरियंस शो करते हैं। ਅਸੀਂ ਜਾਰੀ ਰੱਖਦੇ ਹਾਂ ਆਪਣੀ ਗੱਲ। ਬਹੁਤ ਇੰਟਰਸਟਿੰਗ। ਪਹਿਲਾਂ ਨਾ ਮੈਂ ਡਿਸਕ੍ਰਿਮੀਨੇਟ ਨਹੀਂ ਕਰਦਾ ਅਗੇਂਸਟ ਮੈਨ। ਆਈ ਫੀਲ ਸੋ ਆਨਰਡ ਐਂਡ ਸੋ ਪ੍ਰਾਊਡ ਕਿ ਸਾਡੀਆਂ ਲੜਕੀਆਂ ਵੀ ਨਾ ਬਰਾਬਰ ਮੋਢੇ ਨਾਲ ਮੋਢਾ ਲਾ ਕੇ ਖੜੀਆਂ ਹੁੰਦੀਆਂ ਨੇ। ਸੋ ਉਹ ਆਪਣਾ ਘਰ ਆ ਕੇ ਨਹੀਂ ਕਹਿ ਸਕਦੇ ਮੈਂ ਕੈਪਟਨ ਹੈਗਾ, ਸ਼ੀ ਇਜ਼ ਅ ਸਰਜੈਂਟ ਐਜ਼ ਵੈਲ। ਸੋ ਯੂ ਨੋ ਇਕੁਅਲੀ ਪੋਜੀਸ਼ਨ ਹੁੰਦੀ ਆ। ਇਟਸ ਨੋ ਕੁਐਸਚਨ ਆਫ ਤੁਸੀਂ ਇਹਨਾਂ ਦਾ ਮੈਂ ਜੂਨੀਅਰ ਹੈਗਾ। ਬੋਥ ਆਰ ਸਰਵਿੰਗ ਵਿਦ ਦ ਆਰਮੀ ਐਂਡ ਇਟਸ ਸੋ ਬਿਊਟੀਫੁਲ ਕਿ ਤੁਸੀਂ ਇੱਕ ਪ੍ਰੋਫੈਸ਼ਨਲ ਬ੍ਰਿਟਿਸ਼ ਫੋਰਸ ਦੇ ਨਾਲ ਕੰਮ ਕਰਦੇ ਹੋ। ਯੂ ਨੋ what better place or better job you can find than the Air Force ਹੋਵੇ, Met Police ਹੋਵੇ ਜਾਂ ਆਰਮੀ ਦਾ ਹੋਵੇ। ਪਲੀਜ਼ ਤੁਸੀਂ ਕਾਲ ਕਰਕੇ ਕੋਈ ਸਵਾਲ ਪੁੱਛਣਾ ਤੁਸੀਂ ਕਪਲ ਨੂੰ ਪੁੱਛ ਸਕਦੇ ਹੋ। ਯੂ ਨੋ ਜਿੱਦਾਂ ਅਸੀਂ ਗੱਲ ਕਰਦੇ ਸੀਗੇ ਹਰਪ੍ਰੀਤ, ਤੁਸੀਂ got lot of chances with the army. I believe ਤੁਸੀਂ ਬਾਹਰ ਕਿਤੇ ਟ੍ਰਿਪ ਕਰਕੇ ਆਏ ਹੋ, you been somewhere abroad? ਹਾਂਜੀ, ਆਈਵ ਅ ਵਾਈਲ ਅਗੋ ਮੈਂ ਕੈਨੀਆ ਗਈ ਸੀਗੀ ਤਾਂ ਐਜ਼ ਅ ਨਰਸ। ਕੈਨੀਆ? ਹਾਂਜੀ, ਕੈਨੀਆ ਗਈ। ਮੇਰੇ ਪਿੰਡ ਜਾ ਕੇ ਆਏ ਹੋ? ਅੱਛਾ, that's the one ਹੈ। ਹਾਂਜੀ, those are the pictures. Oh my God, that's nice. ਹਾਂਜੀ, ਸੋ ਵੀ ਵਰ ਪ੍ਰੋਵਾਈਡਿੰਗ ਮੈਡੀਕਲ ਸਪੋਰਟ। ਉੱਥੇ ਸਾਡੇ ਪੂਰਾ ਇਨਫੈਂਟਰੀ ਦਾ ਬਟਾਲੀਅਨ ਗਿਆ ਸੀਗਾ ਐਂਡ ਆਈ ਵਾਸ ਵਨ ਆਫ ਦ ਨਰਸਿਸ। ਉਹਨਾਂ ਨੂੰ ਓਬਵੀਅਸਲੀ ਇਨਫੈਂਟਰੀ ਸੋਲਜਰਸ ਨੂੰ ਵੀ ਵਰ ਪ੍ਰੋਵਾਈਡਿੰਗ ਮੈਡੀਕਲ ਕਵਰ and it was one of the greatest experiences I've ever had. Really? Beautiful Where did country. you go in Kenya? What part in Kenya? We were mainly in Nanyuki. Nanyuki, ਹਾਂਜੀ, but ਅਸੀਂ ਥੋੜਾ ਅੱਗੇ ਵੀ ਗਏ ਸੀਗੇ। I think if I'm not wrong, those days when we used to be there was a police headquarters in the army ਦਾ ਉੱਥੇ Nanyuki ਦੇ ਵਿੱਚ, something like that. I don't know. I'm not sure about that to be honest, but I think ਉੱਥੇ the camp is based around that side. ਹਾਂਜੀ, but ਬਹੁਤ ਹੀ amazing experience ਸੀਗਾ। obviously ਮੈਂ ਆਪਣੀ job ਤਾਂ ਕਰ ਹੀ ਰਹੀ ਸੀ and then ਜਿਹੜੇ ਆਰਮੀ ਇੰਜੀਨੀਅਰਸ ਸੀਗੇ ਉਹਨਾਂ ਨੇ ਉੱਥੇ ਇੱਕ ਸਕੂਲ ਸੀਗਾ ਦੇ ਬਿਲਟ, ਉਹਨਾਂ ਦੀ ਬਿਲਡਿੰਗ ਦੇ ਲਈ ਕੰਮ ਕੀਤਾ। try to help ਉਹਦੇ ਸਕੂਲ ਦੇ ਚਿਲਡਰਨ। ਅਸੀਂ ਉਹਨਾਂ ਦੇ ਪੇਂਟ ਕੀਤਾ ਸੀਗਾ ਸਕੂਲ ਦੇ ਵਿੱਚ, ਜਸਟ ਯੂ ਨੋ ਫ੍ਰੀ ਟਾਈਮ 'ਚ ਕੁਛ ਵੀ ਅਸੀਂ ਕਰ ਸਕੀਏ ਉਹਨਾਂ ਦੇ ਨਾਲ। ਪਰ ਆਈ ਹੈਡ ਵਨ ਆਫ ਦ ਗ੍ਰੇਟੈਸਟ ਐਕਸਪੀਰੀਅੰਸ। ਇਮੇਜਿਨ ਕਰੋ ਜਿਹੜਾ ਵਿਲੇਜ ਉਹਨਾਂ ਦੀ ਲਾਈਫ ਕਿੰਨੀ ਡਿਫਰੈਂਟ ਹੈਗੀ ਹੈ। ਬਹੁਤ different ਹਾਊ ਰॉ ਐਂਡ ਹਾਊ ਯੂ ਨੋ ਨੈਚੁਰਲ ਲਾਈਫ ਦੈਟ ਇਜ਼। It is natural, it's raw, it's beautiful, but at the same time it makes you realize what you have when you compare the facilities. ਪੱਕੀ ਗੱਲ ਹੈ। You know, you start come here, you start appreciating with what you have. ਹਾਂਜੀ, definitely you have to appreciate every little thing you have, and ਇੱਦਾਂ ਦੇ experiences obviously ਸਭ ਨੂੰ opportunity ਨਹੀਂ ਮਿਲਦੀ, but I am grateful, or obviously ਮੈਨੂੰ opportunity ਮਿਲੀ because of being in the army. And that's what I try and tell my friends ਜਿਹੜੇ ਮੈਨੂੰ ਕਈ ਵਾਰ ਪੁੱਛੂਗੇ ਆਰਮੀ ਦੇ ਲਈ। I say you know ਕਿ ਕਈ ਚੀਜ਼ਾਂ ਹੁੰਦੀਆਂ ਕਿ ਠੀਕ ਹੈ ਤੁਸੀਂ ਐਜ਼ ਅ ਸਿਵਿਲੀਅਨ ਕੰਮ ਕਰ ਸਕਦੇ ਹੋ, ਪਰ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਨੇ ਕਿ ਜੋ ਤੁਸੀਂ ਆਰਮੀ 'ਚ ਰਹਿ ਕੇ ਮੈਨੂੰ ਯੂ ਨੋ ਇੱਦਾਂ ਦੇ ਐਕਸਪੀਰੀਐਂਸਿਸ ਆ ਜਿਹੜੇ ਮੈਂ ਸਿੱਖਿਆ। You would never be able to go there otherwise. If you had a 9 to 5 job here, the last thing in your
माइंड भी कि मैं अफ्रीका जाके चक्कर मार के आऊँ. ਹਾਂਜੀ ਅਗਰ ਤੁਸੀਂ ਚਾਹੋਗੇ ਵੀ obviously you want a luxury holiday ਜਾਂ even if not that ਅਗਰ ਤੁਸੀਂ ਕੁਝ ਐਕਸਪਲੋਰ ਵੀ ਕਰ ਰਹੇ ਹੋ but the type of things ਜਿਹੜੀ ਕੰਡੀਸ਼ਨਸ ਵਿੱਚ ਵੀ ਤੁਸੀਂ ਰਹਿਣਾ ਹੁੰਦਾ ਆ ਯੂ نو ਉਹ ਆਰਮੀ ਤੋਂ ਜੋ ਅਸੀਂ ਸਿੱਖਿਆ ਆ ਅਡੈਪਟ ਕਰਨਾ ਡਿਫਰੈਂਟ ਸਿਚੁਏਸ਼ਨਸ ਦੇ ਵਿੱਚ ਔਰ ਅੱਜ ਕੱਲ੍ਹ ਦੇ ਸਰਕਮਸਟੈਂਸਿਸ ਨੂੰ ਦੇਖੋ who knew COVID is going to happen and ਜਿਹਨੇ ਸਾਰਾ ਦੁਨੀਆ ਹੀ ਬਦਲਤੀ ਆ and the one thing which COVID has taught us is to be resilient ਔਰ ਆਰਮੀ ਸਾਨੂੰ naturally ਸਿਖਾਉਂਦੀ ਆ ਤਾਂ there's lots to gain. I'll keep talking. I can talk whole night about the I can army. see that. Yeah. So You know, every ਗੱਲਾਂ ਬੜੀ ਦੇਖੋ ਜਦੋਂ ਤੁਸੀਂ ਨਾ ਦੋ ਘਰ ਇੱਕ ਤੁਹਾਡਾ ਵਰਕ ਪਲੇਸ ਇੱਕ ਘਰ ਤੁਹਾਡਾ ਕੁਝ ਨਹੀਂ ਹੋਗਾ ਨਾ then there's something wrong in your life. These two places have been the happy places on the planet. Sure. Yeah, 100%. So did you get any opportunity to travel or to the ਮੈਂ ਕਹਾਂਗਾ ਸੁਖਦੇਵ ਨੂੰ ਕੋਈ ਇਹਨਾਂ ਦੇ picture ਦਿਖਾਓ ਫਿਰ we can talk about those pictures of yours. ਤੇ ਉਹਦੇ ਬਾਰੇ ਗੱਲਬਾਤ ਕਰਾਂਗੇ ਤੇ Emily, what's this happening here? So this is a picture Sandhurst दिया. Sandhurst Royal Military Academy Sandhurst. ਯਾਰ ਸਾਰੇ ਗੋਰਿਆਂ 'ਚ ਇੱਕ ਆਪਣਾ ਬੰਦਾ ਖੜਾ what a proud moment that is. Indeed. So ਉਹ ਪਿਕਚਰ ਜਿਹੜੀ ਆ ਇਹ ਅਸੀਂ ਮਾਰਚ ਆਫ ਕਰਦੇ ਆ ਪਰੇਡ ਸਕੁਅਰ ਦੇ ਉੱਪਰ ਐਂਡ ਦੈਨ ਉਸ ਤੋਂ ਬਾਅਦ ਜਦੋਂ ਪਰੇਡ ਫਿਨਿਸ਼ ਹੁੰਦੀ ਆ ਤਾਂ ਤੁਸੀਂ ਕਮਿਸ਼ਨਡ ਆਫੀਸਰ ਬਣ ਕੇ ਬਾਹਰ ਨਿਕਲਦੇ ਹੋ ਦੇਰ ਆਰ ਸਟੈਪਸ ਨੇ ਉਹ ਪਿੱਛੇ ਸਟੈਪਸ ਨੇ ਜਿੱਥੇ ਬੈਂਡ ਵਾਲੇ ਖੜੇ ਨੇ ਉਹ ਸਟੈਪਸ ਦੇ ਉੱਪਰ ਮਾਰਚ ਕਰਦੇ ਆ ਤਾਂ ਉੱਥੇ ਟ੍ਰੈਡੀਸ਼ਨ ਹੈ ਕਿ ਪਿਛਲੇ ਕਈ 100 ਸਾਲ ਤੋਂ ਉੱਥੇ ਮਾਰਚ ਕਰੋਗੇ ਤਾਂ ਹੀ ਕਮਿਸ਼ਨਡ ਆਫੀਸਰ ਬਣੋਗੇ ਬ੍ਰਿਟਿਸ਼ ਆਰਮੀ ਦੇ ਵਿੱਚ ਓਕੇ ਸੋ ਉੱਥੇ ਜਾਣਾ ਕਾਫੀ ਪ੍ਰਿਵਿਲੇਜ ਹੈ ਹਾਂਜੀ ਇਹ ਵੀ ਕੈਨੀਆ ਦੇ ਵਿੱਚ ਕੈਨੀਆ ਦੇ ਵਿੱਚ ਹੈ ਹਾਂਜੀ I was in Kenya ਦਾ ਹਾਂਜੀ but if we go back to the my husband's picture I was just going to say this you know one, ਹਾਂਜੀ ਕਿ ਇਹਨਾਂ ਨੇ as a soldier join ਕੀਤਾ ਸੀਗਾ okay and now he is a commissioned officer and that's where I aspire to be you know ਕਿਉਂਕਿ ਇੱਕ ਸੋਲਜਰ ਤੋਂ ਇੱਕ ਕਮਿਸ਼ਨਡ ਆਫੀਸਰ ਤੱਕ ਪਹੁੰਚਣਾ ਲੱਗਿਆ ਕਿ ਮੁੰਡਾ ਚੰਗਾ ਹੈ ਜਿਹਦਾ ਵਿਆਹ ਕਰਨਾ ਚਾਹੀਦਾ ਮੁੰਡੇ ਨੂੰ ਚੰਗਾ ਮੈਂ ਬਣਾਤਾ when he joined he was a private soldier ਜਦੋਂ ਅਸੀਂ ਹਮੇਸ਼ਾ ਗੱਲ ਕਰਦੇ ਜਦੋਂ ਆਦਮੀ ਸਕਸੈਸਫੁਲ ਹੁੰਦਾ ਉਹਦੇ ਔਰਤ ਦਾ ਹੱਥ ਹੁੰਦਾ ਹੈ ਉਹ ਤੇ ਅਜੇ ਹੱਥ ਤੇ ਕਹਿ ਦਿੱਤਾ ਹੈਗਾ ਕੀ ਬਾਤ ਹੈ ਵੈਰੀ ਨਾਈਸ ਬਿਲਕੁਲ ਸਹੀ ਅਸੀਂ ਜੋ ਦੱਸਿਆ ਸੀ ਪਰ ਇੱਕ ਗੱਲ ਹੈਗੀ ਹੈ ਜਦੋਂ ਮੁੰਡਾ ਅੱਛਾ ਕਰ ਜਾਵੇ ਨਾ ਤੇ ਔਰਤ ਸ਼ਾਬਾਸ਼ ਲੈ ਲੈਂਦੀ ਹੈ ਪੱਕਾ ਜਦੋਂ ਖਰਾਬ ਹੋ ਜਾਏ ਕਹਿੰਦੀ ਇਹਨੇ ਖਰਾਬ ਕੀਤਾ ਮੈਂ ਨਹੀਂ ਕੀਤਾ ਨਾ ਬਿਲਕੁਲ ਪਰ ਇੱਥੇ ਖਰਾਬ ਦਾ ਚਾਂਸ ਨਹੀਂ ਨਾ ਕਿਉਂਕਿ ਦੋਨੇ ਹੀ ਆਰਮੀ ਚ ਤਾਂ ਆਰਮੀ ਸਾਨੂੰ ਉਹ ਖਰਾਬ ਹੋਣ ਦਾ ਚਾਂਸ ਨਹੀਂ ਦਿੰਦੀ ਸਾਨੂੰ ਇਟ ਕੀਪਸ ਅਸ ਔਨ ਦਾ ਟਰੈਕ ਪਰ ਹੁਣ ਥੋੜੀ ਦੋਨਾਂ ਦੀ ਕੰਪੀਟੀਸ਼ਨ ਹੈਗੀ ਹੈ ਕੰਪੀਟੀਸ਼ਨ ਇਨ ਦ ਸੈਂਸ aggressiveness ke main ho ke jawa not competition with each other but with what you do to encouragement tak hunde na ki you want to progress ਉਹਦਾ ਵੀ ਕੰਪੀਟੀਸ਼ਨ ਬਹੁਤ ਲੜਦੀ ਆ really no there is a sense of that healthy competition when we joined as a CMT together initially ਉਦੋਂ ਫੋਕਸ ਹੈਗਾ ਕਿ ਅੱਗੇ ਕੀ ਕਰ ਸਕਦੇ ਆ CMT ਦਾ ਹੁਣ ਜੁਆਇਨ ਕਰ ਹੀ ਲਿਆ ਆ ਅੱਗੇ ਦਾ ਕੀ ਪਾਥਵੇ ਹੈ if we became CMT for 20 odd years what can we do when we leave the army when we retire from the army ਉਸ ਟਾਈਮ ਤੇ then we were thinking ਕਿ ਅੱਗੇ ਕੀ ਕਰਨਾ and then Preet transferred to become a nurse now she is an ICU nurse specialist qualified I then decided after 5 years ਕਿ ਮੈਂ CMT ਰਹਿਣਾ ਸਾਰੀ ਉਮਰ ਜਾਂ ਅੱਗੇ ਕੁਝ ਹੋਰ ਕਰਨਾ ਤੋ ਮੈਂ ਮੈਡੀਕਲ ਸੈਂਟਰ 'ਚ ਕੰਮ ਕਰਦਾ ਰਹਿੰਦਾ ਸੀ ਤਾਂ ਮੇਰੇ ਨਾਲ ਆਲੇ ਦੁਆਲੇ ਕਾਫੀ ਨਰਸਿਸ ਡਾਕਟਰਸ ਹੁੰਦੇ ਸੀ ਉੱਥੇ ਕੰਮ ਕਰਦੇ ਤੋ ਐਸਪੀਰੇਸ਼ਨ ਮਿਲਦੀ ਲੋਕਾਂ ਦੀ ਜਿਹਨਾਂ ਦੇ ਸਕਸੈਸਫੁਲ ਲੋਕ ਨੇ ਸਾਡੇ ਤੋਂ ਜ਼ਿਆਦਾ ਉਹਨਾਂ ਵੱਲ ਦੇਖ ਕੇ ਥੋੜ੍ਹੀ ਇੰਸਪੀਰੇਸ਼ਨ ਮਿਲਦੀ ਹੈ ਤੋ ਉਸ ਟਾਈਮ 'ਤੇ ਫਿਰ ਮੈਂ ਆਈ ਹੈਡ ਐਸਪੀਰੇਸ਼ਨ ਟੂ ਡੂ ਸਮਥਿੰਗ ਬੈਟਰ ਉਸ ਟਾਈਮ 'ਤੇ ਫਿਰ ਉਹ ਜਿਹੜਾ ਡਾਕਟਰ ਬਣਨ ਦਾ ਕੀੜਾ ਸੀ ਨਾ ਉਹ ਫਿਰ ਜਾਗ ਗਿਆ ਉਹ ਜਿਹੜਾ ਇੰਡੀਆ 'ਚ ਪਹਿਲਾਂ 16-17 ਸਾਲ ਦੀ ਉਮਰ ਦਾ ਸੀ and then I thought okay actually maybe it's time that I leave the army to study medicine and then come back to the army as a commissioned officer. Acha one important girl again I'm not talking politer way ਮੈਂ put up ਕਰਦਾ especially because ਜਦੋਂ ਮੈਂ ਪਹਿਲਾਂ ਕਹਿੰਦਾ ਕਿ we lived with these people from the birth so we know the style we know the system we know how to talk how to approach with them India ਤੋਂ ਆਣ ਕੇ ਤੁਹਾਨੂੰ ਇੱਥੇ ਆਣ ਕੇ ਜਦੋਂ adjust ਕਰਨਾ ਪਿਆ did you find anything difficult ਕਿ ਤੁਹਾਡੇ mind ਚ ਆਇਆ ਯਾਰ this is not for me because ਮੈਂ fit ਨਹੀਂ ਹੋ ਰਿਹਾ ਗੋਰਿਆਂ ਦੇ ਨਾਲ any ਕੋਈ ਏਦਾਂ ਦਾ incident ਹੋਇਆ ਤੁਹਾਡੇ ਨਾਲ or you were like flying with the flying colours No, I don't think I was flying, to be honest. If I'm being honest with myself and the viewers who are looking at me, I think, yes, there is a sense, especially when you move to any country, you have to start from the bare basics. Absolutely. You're starting from zero. I think at that point, adjusting to the conditions of the country
as well as adjusting to a new job that you never had any idea of. I didn't have any idea of the army. ਹਰਪ੍ਰੀਤ ਦੀ ਫੈਮਿਲੀ 'ਚ ਆਰਮੀ ਤੋਂ ਫੈਮਿਲੀ ਮੈਂਬਰ ਸੀਗੇ ਪਹਿਲਾਂ ਦੇ। ਮੇਰੀ ਫੈਮਿਲੀ 'ਚ ਕੋਈ ਨਹੀਂ ਸੀ। ਮੈਂ ਪਹਿਲਾ ਹੀ ਬੰਦਾ ਸੀ ਆਪਣੀ ਫੈਮਿਲੀ ਤੋਂ ਉਹ ਬਾਹਰ ਆਇਆ ਜਿਹੜਾ ਇੰਡੀਆ ਤੋਂ, ਐਂਡ ਪਹਿਲਾਂ ਸੀ ਜਿਹਨੇ ਆਰਮੀ ਜੁਆਇਨ ਕੀਤੀ। ਮੈਂ ਪਹਿਲਾਂ ਹੀ ਜਿਹੜਾ ਡਾਕਟਰ ਬਣਿਆ। ਉਹ ਮੈਂ ਸਾਰੇ ਉਹ ਟਿਕ ਬਾਕਸ ਜਿਹੜੀ ਆ ਕੰਪਲੀਟ ਕਰ ਰਿਹਾ। ਤਾਂ ਉਹ ਜਿਹੜਾ ਸੀ ਨਾ ਸ਼ੁਰੂ ਦੇ ਵਿੱਚ ਜਦੋਂ ਬੇਸਿਕ ਟ੍ਰੇਨਿੰਗ ਦੇ ਵਿੱਚ ਸੀਗੇ ਉਸ ਟਾਈਮ 'ਤੇ ਐਡਜਸਟਮੈਂਟ ਕਰਨੀ ਮੁਸ਼ਕਿਲ ਹੋ ਜਾਂਦੀ ਕਈ ਵਾਰ। ਮੁਸ਼ਕਿਲ ਹੋ ਜਾਂਦੀ ਹਾਂਜੀ, ਸਪੈਸ਼ਲੀ ਮੈਂ 19 ਈਅਰਸ ਜਦੋਂ ਮੈਂ ਜੁਆਇਨ ਕੀਤੀ ਸੀ। ਮੈਂ ਵੈਜੀਟੇਰੀਅਨ ਹਾਂ। ਉਹ ਉਸ ਮਾਮਲੇ 'ਚ ਵੀ ਐਡਜਸਟ ਕਰਨਾ ਕਾਫੀ ਮੁਸ਼ਕਿਲ ਹੁੰਦਾ ਸੀ। ਕੁੱਕ ਹਾਊਸ ਜਾਣਾ, ਉੱਥੇ 6-7 ਆਪਸ਼ਨਸ ਪਈਆਂ ਹੁੰਦੀਆਂ ਸੀ ਮੀਟ ਦੀਆਂ, ਵੈਜੀਟੇਰੀਅਨ ਦੇ ਲਈ। They cater that for, I was going to come to that, but the army caters it very well. Army looks after people who have who are vegetarian or vegans, either religiously or just by health choices. That's nice. Yeah. ਹਰ ਚੀਜ਼ ਦਾ ਧਿਆਨ ਰੱਖਦੇ ਨੇ ਇੱਦਾਂ। Indeed, 100%. ਪਰ ਯੂ ਨੋ ਅਸੀਂ ਫਟਾਫਟ ਤੁਸੀਂ ਵੀ ਦੱਸ ਸਕਦੇ ਹੋ, ਲੜਕੀਆਂ ਦੇ ਵਿੱਚ ਵੀ ਤੇ ਘੱਟ ਵਿੱਚ ਮੈਂ ਵੀ ਆਦਮੀਆਂ ਦੇ ਅਸੀਂ ਬੜੇ ਡਿਫੈਂਸਿਵ ਹੋ ਜਾਂਦੇ ਹਾਂ। ਅਗਰ ਕਦੀ ਹਾਰਡ ਕੰਪੀਟੀਸ਼ਨ ਹੁੰਦੀ ਹੈ, ਗੋਰੇ ਇੱਦਾਂ ਕਰਦੇ ਨੇ, ਸਾਡੇ ਮਨ ਚ ਮੇਰੇ ਨਾਲ ਡਿਸਕ੍ਰਿਮੀਨੇਟ ਕਰਦਾ। ਇਹ ਮੰਨ ਲਓ ਵੀ ਡਿਸਕ੍ਰਿਮੀਨੇਸ਼ਨ, ਬਟ ਉਹ ਸਾਡੇ ਡਿਫੈਂਸ ਪਾ ਲੈਂਦੇ ਆ ਫਟਾਫਟ। ਮੇਰੀ ਜੋ ਐਬਿਲਿਟੀ ਹੈਗੀ ਹੈ ਮੈਂ ਕਰ ਰਿਹਾ ਤੇ ਮੈਨੂੰ ਇਹ ਕਿਉਂ ਪਿਕ ਕਰਦਾ ਮੇਰੇ ਉੱਪਰ, ਬਿਕੋਜ਼ ਅਸੀਂ ਇੱਕਦਮ ਆਪਣੇ ਆਪ ਨੂੰ ਨਾ ਬਾਹਰ ਲੈ ਜਾਂਦੇ ਆ ਫਰੋਮ ਦੀ ਬਲੈਂਡ ਹੋਣ ਨਾਲੋਂ। ਉਹਦੇ 'ਚ ਤੁਹਾਨੂੰ ਕੁਛ ਇੱਦਾਂ ਹੋਇਆ? ਆਈ ਥਿੰਕ ਉਹ ਸਾਡੀ ਇੱਕ ਪ੍ਰਿਮਿਟਿਵ ਥਿੰਕਿੰਗ ਹੁੰਦੀ ਹੈ ਹਰ ਬੰਦੇ ਦੀ ਨਾ, ਕਿ ਜਿਸੇ ਵੀ ਆਰ ਬਟ ਵੀ ਆਰ ਹਾਊ ਵੀ ਗਰੋ। ਜਦੋਂ ਆਪਾਂ ਦੂਜੀ ਕੰਟਰੀ ਤੋਂ ਆਉਂਦੇ ਹਾਂ ਨਾ, ਡਿਸਕ੍ਰਿਮੀਨੇਸ਼ਨ ਬੱਚਿਆਂ ਨਾਲ ਸਕੂਲ 'ਚ ਹੁੰਦੀ ਰਹਿੰਦੀ ਕਾਫੀ ਜ਼ਿਆਦਾ, ਅਨਫੋਰਚੂਨੇਟਲੀ ਹੁੰਦੀ ਆ। ਉਹ ਜਦੋਂ ਬੱਚਾ ਗਰੋ ਕਰਦਾ ਨਾ, ਉਹ ਪ੍ਰਿਮਿਟਿਵ ਥਿੰਕਿੰਗ ਜਦੋਂ ਆਪਾਂ ਕਿਸੇ ਦੂਜੀ ਕੰਟਰੀ ਜਾਂਦੇ ਨਾ, ਉਹ ਹੋਰ ਵੀ ਜ਼ਿਆਦਾ ਡਿਵੈਲਪ ਹੋ ਕੇ ਬਾਹਰ ਨਿਕਲਦੀ ਹੈ। ਕਿ ਸਾਨੂੰ ਲੱਗਦਾ ਕਿ ਦੂਜਾ ਬੰਦਾ ਸਾਨੂੰ ਗੱਲ ਕਰ ਰਿਹਾ ਇਸ ਕਰਕੇ ਕਹਿ ਰਿਹਾ ਕਿ ਮੈਨੂੰ ਇੰਗਲਿਸ਼ ਨਹੀਂ ਆਉਂਦੀ, ਜਾਂ ਮੈਂ ਪੱਕੀ ਗੱਲ ਹੈ, ਹਾਂਜੀ, ਜਾਂ ਮੇਰਾ ਕਲਰ ਉਹ ਤੋਂ ਡਿਫਰੈਂਟ ਹੈ, ਜਾਂ ਮੈਂ ਬੋਲਦਾ ਹੋਰ ਤਰ੍ਹਾਂ ਦਾ। ਉਹ ਸਾਡੀ ਜਿਹੜੀ ਥਿੰਕਿੰਗ ਹੈ ਨਾ, ਉਹ ਸਾਨੂੰ ਆਪ ਨੂੰ ਕੁਛ ਥੋੜ੍ਹਾ ਬਦਲਣਾ ਪੈਂਦਾ ਆਈ ਥਿੰਕ। ਜ਼ਰੂਰੀ ਨਹੀਂ ਕਿ ਸਾਹਮਣੇ ਵਾਲਾ ਬੰਦਾ ਡਿਸਕ੍ਰਿਮੀਨੇਟਰ ਵੀ ਹੋਏ। ਉਹ ਯੂ ਨੋ ਆਮ ਵੀ ਦਾ ਮੈਂ ਪਰਸਨਲੀ ਤੁਹਾਨੂੰ ਦੱਸਾਂ ਫੈਮਿਲੀ ਦਾ ਜਿਹੜੀ ਦ ਵੇ ਆਈ ਲੁੱਕ ਐਟ ਦ ਥਿੰਗਸ ਇਜ਼ ਆਲ ਬੀ ਔਨੈਸਟ ਵਿਦ ਯੂ। ਮੈਂ ਜਦੋਂ ਏਸ਼ੀਅਨ ਨੂੰ ਕਿਸੇ ਨੂੰ ਵੀ ਦੇਖਦਾ ਨਾ, ਕਿਸੇ ਵੀ ਤਰ੍ਹਾਂ ਦਾ ਏਸ਼ੀਅਨ, ਕਿਸੇ ਵੀ ਜਾਤ ਦਾ ਹੋਵੇ, ਏਸ਼ੀਅਨ ਹੈਗਾ ਨਾ, ਜਿੱਦਾਂ ਤੁਸੀਂ ਆਰਮੀ 'ਚ ਕੰਮ ਕਰਦੇ, ਆਈ ਫੀਲ ਸੋ ਪ੍ਰਾਊਡ। ਉੱਥੇ ਗੋਰਿਆਂ ਤੁਸੀਂ ਖੜੇ ਹੋਗੇ ਨਾ, ਮੈਂ ਕਹਾਂਗਾ ਯਾਰ ਸਾਡੀ ਕੁੜੀ ਖੜੀ ਆ ਉੱਥੇ ਸਾਡੀ, ਕਿਉਂਕਿ ਅਸੀਂ ਇਮੀਡੀਏਟਲੀ ਇਮੋਸ਼ਨਲ ਹੋ ਜਾਂਦੇ ਹਾਂ ਕਿ ਸਾਡਾ ਬੱਚਾ ਖੜਾ, ਸਾਡੇ ਬੱਚੇ ਖੜੇ ਨੇ, ਤੇ ਯੂ ਫੀਲ ਪ੍ਰਾਊਡ। ਇਹ ਨਹੀਂ ਕਿ ਮੇਰੀ ਫੈਮਿਲੀ ਦਾ, ਦੇ ਏਸ਼ੀਅਨ ਅਸੀਂ ਉਹਨੂੰ ਫੈਮਿਲੀ ਬਣਾ ਲੈਂਦੇ ਹਾਂ। ਉਹ ਕਿਉਂ ਬਣਾਉਂਦੇ ਆ? ਦੇਖੋ ਉਹ ਕਹਿੰਦੇ ਨਾ ਚੜ੍ਹਦੇ ਸੂਰਜ ਨੂੰ ਸਲਾਮਾਂ, ਕਿਉਂਕਿ ਤੁਸੀਂ ਅੱਛਾ ਕੰਮ ਕਰਦੇ, ਤੁਹਾਨੂੰ ਸਾਰੇ ਤੁਹਾਨੂੰ ਲਾਈਕ ਕਰਦੇ ਨੇ। ਜੇ ਕੋਈ ਆਰਡੀਨਰੀ ਕੰਮ ਹੁੰਦਾ ਤੇ ਕੋਈ ਸਾਡਾ ਕੋਈ ਨਹੀਂ ਕਹਿੰਦਾ, ਫਿਰ ਕੋਈ ਐਪਰੀਸ਼ੀਏਟ ਨਹੀਂ ਕਰਦਾ ਹੈ। ਸੋ ਯੂ ਗੈਟ ਰਿਸਪੈਕਟ ਵਿਦ ਦੈਟ ਡਿਸਿਪਲਿਨ, ਦ ਵੇ ਆਫ ਟਾਕਿੰਗ, ਦ ਵੇ ਤੁਸੀਂ ਸਟੈਂਡ ਹੁੰਦੇ ਹੋ। ਥੋੜੀ ਯੂਨੀਫਾਰਮ ਹੀ ਇੱਦਾਂ ਦੀ ਚੀਜ਼ ਹੁੰਦੀ ਹੈ ਨਾ, ਉਹ ਜਿੱਦਾਂ ਨਹੀਂ ਕੱਪੜੇ ਨੂੰ ਸਟਾਰਚ ਦੇ ਕੇ ਰੱਖਿਆ, ਕੱਪੜਾ ਹਾਰਡ ਹੋ ਜਾਂਦਾ, ਬੋਡੀ ਵੀ ਇੱਦਾਂ ਹੋ ਜਾਂਦੀ ਹੈ, ਸਟਾਰਚ ਹੋ ਜਾਂਦੀ ਹੈ। ਡੂ ਯੂ ਬਿਲੀਵ ਇਨ ਦੈਟ? ਡੈਫੀਨੇਟਲੀ। ਜੇ ਆਮ ਇਨਸਾਨ ਜਿੱਦਾਂ ਹੁਣ ਮੈਂ ਜੇ ਸੜਕ ਤੇ ਤੁਰੀ ਜਾਵਾਂ, ਹੂ ਕੇਅਰਸ ਹੂ ਆਈ ਐਮ। ਐਗਜ਼ੈਕਟਲੀ। ਔਰ ਇਸ ਗੱਲ ਦਾ ਇੱਕ ਬਹੁਤ ਜ਼ਿਆਦਾ ਪ੍ਰਾਊਡ ਫੀਲ ਕਰਦੇ ਆ, ਯੂ ਨੋ, ਕਿ ਜਾਂਦੇ ਵੀ ਆ ਕਦੇ ਵੀ ਆਪਣੇ ਲੋਕੀ ਬਹੁਤ ਰੋਕ ਕੇ ਪੁੱਛਦੇ ਆ, ਯੂ ਨੋ, ਸਿਰਫ ਆਪਣੇ ਹੀ ਨਹੀਂ, ਭਾਵੇਂ ਗੋਰੇ ਲਗਾ ਲਓ, ਸਾਰੇ ਲਗਾ ਲਓ, ਹਸਪੀਟਲ ਦੇ ਵਿੱਚ ਵੀ ਕਿ ਓ ਆਰ ਯੂ ਆਰਮੀ ਨਰਸ, ਸਾਰੇ ਕਿਤੇ, ਯੂ ਨੋ, ਕਿ ਯੂ ਆਰ ਰਿਪਰੈਜ਼ੈਂਟਿੰਗ ਯੋਰ ਕੰਟਰੀ, ਐਂਡ ਕੈਨ ਐਵਰੀਵਨ ਰਿਪਰੈਜ਼ੈਂਟ? Can everyone have this opportunity? No. So you are one of the lucky ones. You got this opportunity, and ਤੁਸੀਂ ਹੈਗੇ ਹੋ part of that group. You are capable to represent your country, and for us it's a very big thing. ਮੈਂ ਤੁਹਾਨੂੰ ਇੱਕ ਪੁੱਛਾਂਗਾ ਹੁਣੇ ਗੱਲ, ਪਰ ਮੈਂ ਤੁਹਾਨੂੰ ਕਹਾਂਗਾ ਕਿ ਤੁਹਾਨੂੰ I'll give you time to look at the camera. ਔਰ ਤੁਸੀਂ ਲੜਕਿਆਂ ਨੂੰ within few words, whatever you can say about army, why should they join the army or why not they should join the army? ਤੇ ਇਹ ਬੜਾ ਇੰਪੋਰਟੈਂਟ ਹੈਗਾ। ਯੂ ਨੋ ਤੁਸੀਂ ਦੇਖੋ, ਅਗਰ ਤੁਸੀਂ ਜਿੰਨੇ ਵੀ ਪ੍ਰੋਗਰਾਮ ਦੇਖਦੇ ਹੋ, ਮੈਂ ਸਪੈਸ਼ਲੀ ਬੱਚਿਆਂ ਦੀ ਗੱਲ ਕਰਾਂਗਾ, who are trying to do things in your life. If you want to walk in a room and you want people to look that somebody has walked in the room, then this is the job. Yeah? If you, ਅਗਰ ਤੁਸੀਂ 500 ਬੰਦਾ ਖੜਾ, ਤੁਸੀਂ ਚਲੇ ਗਏ, ਕਿਸੇ ਨੂੰ ਪਤਾ ਨਹੀਂ ਲੱਗਿਆ ਆਇਆ ਕਿ ਨਹੀਂ ਗਿਆ, you're going to enter, people are going to feel that somebody's entered in the room, the head will turn, and this is what the job does. Yeah? ਮੇਰੇ ਲਈ ਤਾਂ ਨਾ it's such an important job. ਹਰ ਬੱਚਾ ਜਿਹਦੇ ਵੀ ਤੁਸੀਂ ਹੈਗੀ ਆ, ਕੋਸ਼ਿਸ਼ ਕਰੋ ਪਲੀਜ਼ ਆਪਣੇ ਬੱਚਿਆਂ ਨੂੰ ਬ੍ਰਿਟਿਸ਼ ਫੋਰਸ ਨਾਲ ਜੁਆਇਨ ਕਰੋ, ਕਿਸੇ ਵੀ ਫੀਲਡ ਦੇ ਵਿੱਚ, ਆਰਮੀ ਹੋਵੇ, 에ਅਰ ਫੋਰਸ ਹੋਵੇ, ਨੇਵੀ ਹੋਵੇ, ਮੈਟ ਪੁਲਿਸ ਹੋਵੇ, ਕੁਛ ਵੀ ਹੋਵੇ। ਦੀ ਜਿਹੜੀ ਹੁਣ ਜਦੋਂ ਤੁਸੀਂ ਤੁਰੇ ਜਾਂਦੇ ਹੋ ਨਾ, ਥੱਕ ਗਏ ਤੁਸੀਂ, ਕਿਤੇ ਉੱਥੇ ਬੈਠ ਗਿਆ, ਕੋਡਾ ਹੋ ਗਿਆ, ਬਟ ਯੂ ਕਾਂਟ ਡੂ ਦੈਟ ਵਿਦ ਦੀ ਯੂਨੀਫਾਰਮ।
ਤੁਹਾਡਾ ਪੇਨ ਵੀ ਹੁੰਦੀ ਹੋਗੀ ਗੋ ਟੂ ਸਟੈਂਡ ਸਟ੍ਰੇਟ ਡਿਸਪਲਿਨ ਦੇ ਨਾਲ ਆਪਣੇ ਉਹ ਰੋਬ ਦੇ ਨਾਲ ਯੂ نو ਦੈਟ ਉਹ ਚੀਜ਼ ਤੁਹਾਨੂੰ ਫੋਲੋ ਕਰਨੀ ਪੈਂਦੀ ਲੈ ਤੁਹਾਡੀ ਲੈਂਗੁਏਜ ਬੜੀ ਕਲੀਨ ਹੋ ਜਾਂਦੀ ਹੈ ਵੈਰੀ ਰਿਸਪੈਕਟਫੁਲ ਹੋ ਜਾਂਦੀ ਹੈ ਕਮਾਂਡ ਹੁੰਦੀ ਹੈ ਉਹਦੇ ਵਿੱਚ ਅਥਾਰਟੀ ਹੁੰਦੀ ਹੈ ਉਹਦੇ ਵਿੱਚ it makes you a man out of you and a woman of course and these are the skills that these are the skills you gain like ਜਿੱਦਾਂ before we joined ਅਸੀਂ I would say ਕਿ ਅਸੀਂ ਇੱਕ ਆਮ ਇਨਸਾਨ ਸੀਗੇ and then the army transforms you ਜਿੱਦਾਂ ਕਹਿੰਦੇ ਨੇ ਨਾ ਕਿ ਕੋਈ ਲੱਕੜੀ ਦੇ ਉਹਨੂੰ ਆਪਾਂ ਸ਼ੇਪ ਕਰ ਦਿੰਦੇ ਆ what is the thing you call ਉਹਨੂੰ you know ਲੱਕੜੀ ਦਾ ਉਹ ਕਰਨਾ ਸੋ ਸਾਨੂੰ ਵੀ ਨਾ ਉਹ ਜਿੱਦਾਂ ਕਿ ਜਿਹੜੇ ਵੀ ਸਾਡੇ ਫਲॉज ਹੁੰਦੇ ਨੇ ਨਾ ਉਹ ਕਰ ਦਿੰਦੇ ਨੇ ਸਾਨੂੰ ਬਿਲਕੁਲ ਸਾਨੂੰ you know straight ਕਰ ਦਿੰਦੇ ਨੇ and that's what you need ਅਗਰ ਤੁਸੀਂ ਇੱਕ ਸਕਸੈਸਫੁਲ ਪਰਸਨ ਹੋਣ ਲਈ ਉੱਦਾਂ ਵੀ you join organizations or that's what you want ਔਰ ਅਗਰ ਤੁਸੀਂ ਪਹਿਲਾਂ ਹੀ ਇੱਦਾਂ ਦੀ ਇੱਕ ਸਿਸਟਮੈਟਿਕ ਆਰਗੇਨਾਈਜੇਸ਼ਨ ਆ ਕਿ ਜਿੱਦਾਂ ਕੁਛ ਲੋਕ ਹੁੰਦੇ ਨੇ ਲਾਈਫ 'ਚ ਬੜੇ ਫੋਕਸਡ ਹੁੰਦੇ ਨੇ ਔਰ ਕੁਛ ਮੇਰੇ ਵਰਗੇ ਹੁੰਦੇ ਨੇ ਕਿ ਦੇ ਹੈਵਨ ਗੋਟ ਅ ਕਲੂ ਕਿ ਮੈਂ ਕਿਹੜੀ ਡਾਇਰੈਕਸ਼ਨ 'ਚ ਜਾਵਾਂ ਬਟ ਆਰਮੀ ਦੇ ਵਿੱਚ ਇੰਨਾ ਜ਼ਿਆਦਾ ਸਿਸਟਮੈਟਿਕਲੀ ਦੇ ਆਰ ਲੁਕਿੰਗ ਆਫਟਰ ਯੋਰ ਕਰੀਅਰ ਕਿ ਇਫ ਯੂ ਆਰ ਨਾਟ ਸ਼ੋਰ ਐਕਚੁਅਲੀ ਫਰਮ ਪੁਆਇੰਟ ਟੂ ਪੁਆਇੰਟ ਇਨ ਯੋਰ ਕਰੀਅਰ your career managers come to you and they show you the path, they show you the opportunities. Look, this is what you've achieved so far and this is where you can go, so which direction do you want to move into next, and look, the opportunity hasn't ended. That you know, and we've progressed and where we are at the moment, I can't tell you enough how satisfied we are. Harpreet actually was encouraged with one of my guests ਸਾਡੇ show ਚ ਆਈ ਸੀਗੀ ਪ੍ਰਦੀਪ she was a chef with the army ਹਾਂਜੀ ਉਹਨੂੰ ਦੇਖ ਕੇ encourage ਹੋਈ ਹੈ and she must feel happy ਕਿ ਮੈਂ ਇੱਕ ਕੁੜੀ ਲੈ ਕੇ ਆਈ ਹਾਂ ਅੱਜ ਹੁਣ ਮੈਂ ਸਰਜੈਂਟ ਹਰਪ੍ਰੀਤ ਚੌਹਾਨ ਨੂੰ ਕਹਾਂਗਾ you got all the time to look at the camera ਮੈਂ ਚਾਹਾਂਗਾ ਕਿ ਅੱਜ ਕੋਈ ਨਾ ਕੋਈ ਤੁਸੀਂ ਇੱਦਾਂ ਦਾ ਲੈ ਕੇ ਜਾਓ ਕਿ ਕੋਈ ਕੁੜੀ ਕਹੇ ਕਿ ਹਾਂ ਮੈਂ ਜੁਆਇਨ ਕਰਨਾ ਰਿਕਰੂਟ ਕਰੋ ਕਿਸੇ ਨੂੰ ਤੁਸੀਂ ਆਪਣੇ ਵਰਡ ਦੇ ਨਾਲ look at the camera and say what you like to say see it ਤੁਹਾਡਾ ਆ ਕੁਐਸਚਨ ਹੀ ਮੈਨੂੰ ਪੁੱਛਣਾ it's a very big who am I to encourage ਕਿਸੇ ਨੂੰ is because if I've achieved kuch maybe I've achieved something that you are asking me that's what I'm asking you and I want you the person watching me right now to be in this position and telling someone that come here and do this and ਤੁਹਾਨੂੰ position ਕਿੱਦਾਂ ਮਿਲ ਸਕਦੀ ਹੈ ਕਿ ਜੇ ਤੁਸੀਂ I would say ਕਿ come and explore it's not that ਕਿ ਤੁਹਾਨੂੰ ਪਸੰਦ ਆਏ ਨਾ ਆਏ but there are several opportunities in the army lots of jobs available in the army ਔਰ ਬਹੁਤ ਸਾਰੀ guidance ਹੈ ਔਰ ਜਦੋਂ ਆਪਾਂ school when we pass out of the school ਜਦੋਂ ਆਪਾਂ college ਜਾਂਦੇ ਆ ਬਹੁਤ ਜ਼ਿਆਦਾ clarity ਨਹੀਂ ਹੁੰਦੀ so if you go get in touch with your nearest careers office they can guide you they can advise you and why don't you just give it a try and if I can do it I'm sure you can do it and you'll never regret it ਅਭੀ ਮੈਨੂੰ ਤੇ ਤੁਹਾਡਾ ਨਾ within that few a minute to give a message ਬੜਾ clear ਬੜਾ ਅੱਛਾ message ਸੀਗਾ ਕਿ the way you started it's fantastic because you said who am I to give a message to people you want someone to give a message you deserving case you are that's why you're sitting there to give a message and the other thing you said was I want you to come and sit there one day to advise other people as well so let's not break the chain ਔਰ ਮੈਨੂੰ ਇਸ ਗੱਲ ਦੀ ਅਹਿਮੀਅਤ ਇੰਪੋਰਟੈਂਸ ਪਤਾ ਹੈ ਕਿ ਲਾਈਫ ਦੇ ਵਿੱਚ ਆਪਾਂ ਕੁਝ ਵੀ ਨਹੀਂ ਹੁੰਦੇ ਪਹਿਲਾਂ ਵੀ ਆਰ ਇਨ ਸਕੂਲ ਅਸੀਂ ਸੋਚਦੇ ਹਾਂ ਕਿ ਵਾਟ ਐਮ ਆਈ ਗੋਇੰਗ ਟੂ ਬਿਕਮ ਇੱਕ ਪਰਪਸ ਹੋਣਾ ਬਹੁਤ ਜ਼ਰੂਰੀ ਹੈ ਐਬਸੋਲੂਟਲੀ ਔਰ ਇਫ ਯੂ ਆਰ ਨਾਟ 100% I would say try it go visit your career office and find out maybe you do need to go that's the place you need to be if you are unsure call Akaal Channel and I will put you in connection with these people right I cannot make it much easier than that honestly normally nobody does like anything like this I have a reason to do that because something I missed out and that's why I'm offering you people ਹੁਣ ਮੈਂ ਨਾ ਮਾਰਕਸ ਦੇਣੇ ਨੇ ਇਹਨਾਂ ਦੋਨਾਂ ਨੂੰ she's done a very good job about the army ਕਿ ਕਿਉਂ why should you join the army about the perks ਉਹ ਦੂਜੇ ਨੇ ਗੱਲਾਂ ਕੀਤੀਆਂ simple straight levels ਉਹਨੇ ਦੱਸਿਆ ਹੁਣ I'm going to see the husband ਕਿ ਉਹ ਕਿਸ ਤਰ੍ਹਾਂ youngsters ਨੂੰ encourage ਕਰਦੇ look at the camera and I want you to encourage youngsters sure so I'm going to give you I'm your judge today sure indeed okay I'll give two messages one to the youngsters and the second one to the parents because that's very important ਮਾਰਕ ਤੁਸੀਂ ਉੱਪਰ ਲੈ ਗਏ ਪਹਿਲਾਂ okay there you go well it's a competition healthy competition the first message to the youngsters would be anybody you need to ask yourself a few questions do you want to explore new things do you have an adventurous side in you do you want to travel the world and get paid for it if the answer to any of these questions is yes I would say
look at the army website, there are hundreds of different roles. Choose your personality, what suits your personality, what you want to do. With your skill set and with your mindset, you will find something that will interest you within the army. Second, to the parents, you mentioned earlier about the holding the weapons. I want to come to that point. I think find that very interesting. Parents ਨੂੰ ਲੱਗਦਾ ਹਮੇਸ਼ਾ ਕਿ ਸਾਡੇ ਬੱਚੇ ਨੂੰ ਗਨ ਫੜਾ ਕੇ ਅਫਗਾਨਿਸਤਾਨ ਜਾਂ ਇਰਾਕ ਜਾਂ ਉੱਦਾਂ ਦੇ ਕਿਸੇ ਆਪਰੇਸ਼ਨ ਤੇ ਭੇਜ ਦੇਣਾ। ਮੈਂ ਕਹਿਣਾ ਚਾਹੁੰਦਾ ਕਿ ਦੈਟਸ ਜਸਟ ਵਨ ਸਾਈਡ ਆਫ ਦੀ ਆਰਮੀ ਲਾਈਫ। ਇੱਕ ਸਾਈਡ ਹੀ ਆ ਉਹ ਆਰਮੀ ਲਾਈਫ ਦੀ, ਉਸ ਤੋਂ ਇਲਾਵਾ ਆਰਮੀ ਦੇ ਵਿੱਚ ਹੋਰ ਬਹੁਤ ਸਾਰੀਆਂ ਓਪਰਚੁਨਿਟੀਜ਼ ਨੇ। ਯੋਰ ਚਾਈਲਡ, ਜੋ ਤੁਹਾਡੇ ਬੱਚੇ ਨੂੰ ਲੀਡਰਸ਼ਿਪ ਐਂਡ ਮੈਨੇਜਮੈਂਟ ਡਿਪਲੋਮਾਸ ਡਿਗਰੀਜ਼ ਬਹੁਤ ਮਿਲਦੀਆਂ ਨੇ। ਜੇ ਉਹ ਕਿਸੇ ਪ੍ਰੋਫੈਸ਼ਨਲ ਕਰੀਅਰ ਨੂੰ ਜੁਆਇਨ ਕਰਦਾ, ਸ਼ੈਫ, ਡਰਾਈਵਰ, vehicle mechanic, engineering, there are hundreds of different roles. I know ਆਰਮੀ ਦੇ ਵਿੱਚ ਲੋਕੀ ਜਿਹੜੇ 8-10 ਸਾਲ ਤੋਂ ਹੈਗੇ ਨੇ, ਉਹਨਾਂ ਨੇ ਮਾਸਟਰ ਡਿਗਰੀਜ਼ ਕੰਪਲੀਟ ਕੀਤੀਆਂ ਨੇ ਆਰਮੀ ਦੇ ਵਿੱਚ, ਐਂਡ ਜਦੋਂ ਉਹਨਾਂ ਦਾ ਆਰਮੀ ਕਰੀਅਰ ਫਿਨਿਸ਼ ਹੋਏਗਾ 20 ਸਾਲ ਬਾਅਦ 25 ਸਾਲ ਬਾਅਦ, ਤਾਂ ਉਹਨਾਂ ਦੇ ਕੋਲ ਮਾਸਟਰ ਡਿਗਰੀਜ਼ ਇੱਦਾਂ ਦੀਆਂ ਨੇ ਐਂਡ ਲੀਡਰਸ਼ਿਪ ਕੁਆਲਿਟੀਜ਼ ਇੱਦਾਂ ਦੀਆਂ ਨੇ, ਕੋਈ ਵੀ ਵਧੀਆ ਜੌਬ ਸਿਵੀਲੀਅਨ ਲਾਈਫ ਵਿੱਚ ਲੈ ਸਕਦੇ ਨੇ ਐਜ਼ ਅ ਸੈਕੰਡ ਕਰੀਅਰ ਆਫਟਰ ਦੇ ਫਿਨਿਸ਼ ਦੇਅਰ ਆਰਮੀ ਕਰੀਅਰ। So I would say if you want to have a exploring career, adventurous career, join the army and get paid for it. मैं जज बनया सीगा लेकिन टाई हो गया थे honestly. You don't have to be partial. I'll go with him. I think he did really well. पता किया separate messages but दोनों ने you hit the nail both ways. तुसी अपने तरीके नाल you explained it all army बारे सारा कुछ है, बहुत अच्छा एक्सप्लेन किया तुसी। honestly this is a compatibility there। देखो तुसी अगेन मैं ना जो सवाल करदा मेरे दिमाग जो गल्लां करदे ना न्यू थिंग कम्स अप यू नो जिद्दां हरप्रीत ने किहा सीगा जो लक्कड़ हुंदी है ਚੱਕ के मिट्टी ਦੇ ਵਿੱਚੋਂ हीरा मिलदा, ਉਹ हीरा जब तक ਉਹਨੂੰ पॉलिश करके नहीं ਉਹਨੂੰ शेप ਕੀਤਾ ਜਾਂਦਾ ਦੁਕਾਨ 'ਚ नहीं रखिया ਜਾਂਦਾ। ਇਹ ਦੋਨੇ ਮਿੱਟੀ 'ਚੋਂ हीरा ਚੱਕ के ਇਹਨਾਂ ਨੂੰ शेप करके ਇਹਨਾਂ ਬਿਠਾਇਆ। And this is why they're smart, this is why they're so active, this is why they're so intelligent, this is why they're so compatible. And they are so keen कि ऐसी लाइफ ਦੇ ਵਿੱਚ कुछ करना है। This is what the army done to you. Indeed. Polish ਕੀਤਾ ਤੁਹਾਨੂੰ proper. Indeed, I think if I must say, I add this, if I was not in the army, I would not be a doctor today. ਮੈਂ ਤੁਹਾਨੂੰ ਨਾ ਸਵਾਲ ਪੁੱਛਣਾ ਸੀ, what would you have seen? ਤੁਸੀਂ ਮੇਰਾ ਸਵਾਲ ਮੇਰੇ ਕੋਲੋਂ ਪੁੱਛ ਲਿਆ। What would you see yourself as? Don't know, 9 to 5 somewhere, है ना? Possibly, yes, possibly. I think, as you said earlier, 9 to 5 job in a factory somewhere. I don't disrespect that. Of course I think not, it's a great job to be part of something big. But at the same time, do I want to do that or be a doctor? I think there's a clear choice in that in my mind. If I was not in the army, I wouldn't have that opportunity to work in a medical center alongside doctors, nurses, physiotherapists, and the aspiration of becoming a doctor would not have come back to me. And also the option to lead a healthy lifestyle, you know. Indeed. We were lacking this majorly, jidda we weren't brought up idda ki you know you have to follow a healthy lifestyle, fitness which has become you know a बहुत important part sab your life da, doesn't matter if you're in the army or not in the army, how important it is to you know live a healthy and fit life. Absolutely, and you naturally become idda। टाइम बड़ी फास्ट जा रहा है, हाँ जी, उन्हें 3 मिनट रहने दें। मैं रास्ता जाऊँगा प्लीज। थोड़ा पता कि the Greater London moved into tier 3. Take precautions, अपना मास्क पाओ, डिस्टेंस रखो, make sure you don't sit with lot of people. Immediate family भी allowed नहीं है, घर ਦੇ ਵਿੱਚ बाहर you can meet up to 6, ਉਹ ਵੀ open air ਦੇ ਵਿੱਚ अपना ख्याल रखो। ਉਸੇ ਤਰੀਕੇ ਨਾਲ ਜੋ ਗਾਈਡਲਾਈਨ ਹੈਗੇ ਅਸੀਂ ਫੋਲੋ ਕਰ ਰਹੇ ਹਾਂ ਸਟੂਡੀਓ ਦੇ ਵਿੱਚ। ਦ ਰੀਜ਼ਨ ਦੇ ਬੋਥ ਸਿਟੀ ਟੁਗੇਦਰ ਬਿਕੋਜ਼ ਦੇ ਫਰਮ ਵਨ ਫੈਮਿਲੀ ਦੇ ਹਸਬੈਂਡ ਵਾਈਫ, ਐਂਡ ਅਗਰ ਉਹ ਸੈਪਰੇਟ ਹੁੰਦੇ ਬੇਸ਼ੱਕ ਇਕੱਠੇ ਕੰਮ ਕਰਦੇ ਨਾ, we would not have this show both of them sitting together. So ਅਸੀਂ ਰਿਸਪੈਕਟ ਕਰਦੇ ਹਾਂ। ਉਹ ਕਹਿੰਦੇ ਨਾ ਜੋ ਤੁਸੀਂ ਟੀਚ ਕਰਦੇ ਹੋ ਉਹਨੂੰ ਪ੍ਰੀਚ ਵੀ ਕਰੋ। So we trying to do that very much. Stay safe, ਆਪਣਾ ਨੂੰ ਲੁੱਕ ਅਪ ਕਰੋ, ਆਪਣੀ ਫੈਮਿਲੀ ਨੂੰ ਕਰੋ। ਟਾਈਮ ਬੜੀ ਫਾਸਟ ਰਿਹਾ, 2 ਮਿੰਟ ਰਹਿੰਦੇ ਨੇ। Yeah, I don't know. मैं honestly चाहता कि जो मैं अन्नी एफर्ट करते हैं जैसे साढ़े WFO है ना Chauhan, he organizes these people to come in from the army ਵਿੱਚੋਂ navy ਵਿੱਚੋਂ guest ਲੈ ਕੇ ਆਉਣਾ। ਇਹਦਾ ਮਕਸਦ ਇਹ ਹੁੰਦਾ ਕਿ ਤੁਸੀਂ ਕੋਈ ਨਾ ਕੋਈ please wake up call ਹੈਗਾ, get up, make a call, find out things. All you got to do is देखो रास्ता देखो थोड़ा to join this the British forces, call the Akaal Channel number which is always on the screen and we make life easier for you. And let's join hands together to do something better for our community, for our country, and this देखो is एक तो थोड़े फ्रेंड्स प्राउड फील करते रहे। I feel proud, the community feels proud, the country feels proud,
and your family, all the family from both sides, ਤੁਹਾਡੀ ਸਾਈਡ ਤੋਂ ਉਹਦੀ ਸਾਈਡ ਦੇ ਵਿੱਚੋਂ you know ਤੇ ਉਹ ਨਹੀਂ ਕਹਿ ਸਕਦੀ ਕਿ ਤੇਰਾ ਹਸਬੈਂਡ ਘੱਟ ਪੜਿਆ ਤੇ ਜਦ ਵਾਈਫ ਅਨਪੜ੍ਹ ਹੈਗੀ ਆ ਯੂ ਇਕੁਅਲੀ ਗੁੱਡ ਪ੍ਰੋਫੈਸ਼ਨਲ ਹੈਗੇ ਹੋ ਯਾ ਯੂ ਸੋ ਕੰਪੈਟੀਬਲ ਟੂ ਈਚ ਅਦਰ ਰੱਬ ਮੈਂ ਪ੍ਰੇ ਕਰਾਂਗਾ ਅਰਦਾਸ ਕਰਾਂਗੇ ਰੱਬ ਤੁਹਾਨੂੰ ਲੰਬੀ ਉਮਰ ਦੇਵੇ ਔਰ ਤੁਸੀਂ ਇਸੇ ਤਰ੍ਹਾਂ ਨਾਲ ਆਪਣੇ ਕੌਮ ਦਾ ਨਾਮ ਰੋਸ਼ਨ ਕਰੋ ਯੂ ਨੋ ਇਟਸ ਸੋ ਇੰਪੋਰਟੈਂਟ ਔਨੈਸਟਲੀ ਦਿਲੋਂ ਤੁਹਾਨੂੰ ਦੁਆ ਦੇ ਰਿਹਾ ਹੁਣ ਹੋ ਗਈ ਤਕਲੀਫ ਤੁਹਾਡੇ ਬੱਚਿਆਂ ਨੂੰ ਬਿਕੋਜ਼ ਅਗਰ ਪੇਰੈਂਟਸ ਉੱਤੇ ਬੈਠੇ ਨੇ ਦ ਕਿਡਸ ਹੈਵ ਟੂ ਵਰਕ ਵੈਰੀ ਹਾਰਡ ਐਟਲੀਸਟ ਅਗਰ ਤੁਹਾਨੂੰ ਬੀਟ ਨਹੀਂ ਕਰਨਗੇ ਦੇ ਹੈਵ ਟੂ ਬੀ ਟੂ ਯੋਰ ਲੈਵਲ as long as they have the guidance, I'm sure, you know. That's what we were lacking. Indeed, and yeah, that's indeed. what we can give our children. Indeed, I think that's the important thing, that we can only guide them what they want to do. They want to do, exactly. I don't expect them to be a doctor But or a at nurse. least you can guide them with what they want to do, no? Indeed. Chalo, thank you so much, Sergeant Harpreet Chauhan and Captain Munish Chauhan. I really appreciate ਤੁਸੀਂ time ਕੱਢ ਕੇ I really hope ਕਿਸੇ ਦਾ ਭਲਾ ਹੋਏਗਾ somebody will join in ਮੈਨੂੰ ਵੀ ਖੁਸ਼ੀ ਹੋਏਗੀ ਉਸ ਚੀਜ਼ ਦੀ ਮੈਂ ਉਮੀਦ ਰੱਖਦਾ ਕਿ ਜਦੋਂ next time ਤੁਹਾਨੂੰ ਕੁਝ ਹੋਰ promotion ਮਿਲੇ please do come back again and we will share your experience with the people. Sure. ਐਸੇ ਤਰ੍ਹਾਂ ਅਕਾਲ ਚੈਨਲ ਨੂੰ ਸਪੋਰਟ ਕਰਿਆ ਕਰੋ ਪਲੀਜ਼ ਮੈਂ ਹਮੇਸ਼ਾ ਕਹਿੰਦਾ ਆਪਣੀ ਫੀਡਬੈਕ ਦਿਆ ਕਰੋ ਤੁਹਾਨੂੰ ਪ੍ਰੋਗਰਾਮ ਕਿਦਾਂ ਲੱਗਦਾ ਹੈ ਕੋਈ ਆਪਣਾ ਆਈਡੀਆ ਦਿਆ ਕਰੋ ਕਿਦਾਂ ਇੰਪਰੂਵ ਹੋ ਸਕਦਾ ਅੱਛਾ ਪਹਿਲਾ ਕ੍ਰਿਟਿਸਾਈਜ਼ ਵੀ ਹੋਏਗਾ ਨਾ ਉਹ ਵੀ ਮੇਰੇ ਲਰਨ ਕਰਨ ਹੁੰਦਾ ਅਸੀਂ ਹੁਣ ਮਿਲਾਂਗੇ ਨੈਕਸਟ ਵੀਕ ਫੇਰ ਮਿਲਾਂਗੇ ਸੇਮ ਟਾਈਮ ਸੇਮ ਪਲੇਸ ਆਪਾਂ ਫਤਿਹ ਬੁਲਾਈਏ ਜੀ ਹਾਂਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ।